ਸੋ ਜੇ ਗੱਲ ਪੰਜਾਬ ਵਿੱਚ ਪ੍ਰੋਟੈਸਟ ਕਰਦੇ ਬੰਦਿਆਂ ਨਾਲ ਹੀ ਲਾਈਕ ਉਹਦਾ ਮਸਲਾ ਲਾਈਕ ਹੱਲ ਲੱਭ ਜਾਂਦਾ ਤਾਂ ਲਾਈਕ ਆਪਾਂ ਨੇ ਇੱਥੇ ਹੁਣ ਹੋਣਾ ਨਹੀਂ ਸੀਗਾ ਰਾਈਟ ਸੋ ਲਾਈਕ ਉਹਨਾਂ ਨੇ ਲਾਈਕ ਬਹੁਤ ਲੰਬੀ ਲਾਈਕ ਖੇਡ ਖੇਡੀ ਆ ਸੋ ਫਾਰ ਹਜੇ ਤੱਕ ਵੀ ਉਹਨਾਂ ਨੇ ਲਾਈਕ ਐਕਚੁਅਲੀ ਬੈਠ ਕੇ ਉਹਨਾਂ ਨੇ ਪੁੱਛਿਆ ਨਹੀਂ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਆਹ ਕਿਉਂ ਚਾਹੀਦਾ ਉਹ ਬਸ ਇਹ ਚਾਹੁੰਦੇ ਆ ਕਿ ਆਹ ਬਿੱਲ ਠੀਕ ਨੇ ਆਪਾਂ ਅਮੈਂਡ ਕਰ ਦਾਂਗੇ Punjab aaya, Haryana aaya, Rajasthan aaya, UP aaya. It's not just only Punjab now, it's a mass movement, right? So that speaks a lot. And India, hun aapa ithon di gall kariye. You know, Canada, America, New Zealand, Australia, all this stuff that's happened. Why do you think that's been such a big movement? So ਇਹ protest ਜਿਹੜੇ ਸੀਗੇ ਇੱਕ ਤਾਂ ਪਹਿਲਾਂ ਜਿਹੜੀ ਇੰਟਰਨੈਸ਼ਨਲ ਆਡੀਅנס ਆ ਇੰਟਰਨੈਸ਼ਨਲ ਮੀਡੀਆ ਉਹਨੂੰ ਜਾਗਰੂਕ ਕਰਨ ਲਈ ਕੀਤੇ ਗਏ ਕਿਉਂਕਿ ਪਹਿਲਾਂ ਅਸੀਂ ਦੇਖਿਆ ਸੀ ਮੀਡੀਆ ਨੇ ਇਹਦੇ ਬਾਰੇ ਕੋਈ ਵੀ ਗੱਲ ਨਹੀਂ ਕੀਤੀ ਸੀ ਇੰਟਰਨੈਸ਼ਨਲ ਮੀਡੀਆ ਨੇ ਜਦ ਫਿਰ ਪ੍ਰੋਟੈਸਟ ਹੋਣ ਲੱਗੇ ਰੈਲੀਜ਼ ਹੋਣ ਲੱਗੀਆਂ ਉਹਨਾਂ ਨੇ ਇਸ ਚੀਜ਼ਾਂ ਬਾਰੇ ਹੋਰ ਰਿਸਰਚ ਕੀਤਾ ਤੇ ਹੁਣ ਆਪਾਂ ਦੇਖਦੇ ਹਾਂ ਵੀ ਇੰਟਰਨੈਸ਼ਨਲ ਮੀਡੀਆ ਵੀ ਇਨਫੋਰਮਡ ਆ ਤੇ ਉਹ ਵੀ ਰਿਪੋਰਟ ਕਰ ਰਿਹਾ ਐਂਡ ਸੋ ਔਨ ਸੋ ਫੋਰਥ ਅਸੀਂ ਦੇਖਿਆ ਵੀ ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਨੇ ਵੀ ਆਪਣਾ ਸਾਥ ਦਿੱਤਾ ਤਾਂ ਕਰਕੇ ਆਪਣੀ ਜਿਹੜੀ ਇਹ ਗੱਲਬਾਤ ਆ ਉਹ ਦਿੱਲੀ ਤੱਕ ਪਹੁੰਚੀ ਹੈ It's a worldwide fight in that regard ਕਿਉਂਕਿ ਅਸੀਂ ਵੀ ਉਹਨਾਂ ਨੂੰ ਆਪਣਾ ਮਹਿਸੂਸ ਕਰਦੇ ਹਾਂ ਵੀ ਉਹ ਆਪਣੇ ਨੇ ਜੋ ਲੜ ਰਹੇ ਆ ਨਾਲੇ ਜਿਵੇਂ ਪੁਨੀਤ ਨੇ ਕਿਹਾ ਸਾਡੀਆਂ ਫੈਮਲੀਜ਼ ਵੀ ਹਜੇ ਉੱਥੇ ਨੇ ਤੇ ਉਹਨਾਂ ਤੇ ਵੀ ਇਸ ਚੀਜ਼ ਦਾ ਇੰਪੈਕਟ ਹੁੰਦਾ ਸਾਡੇ ਦਾਦਾ ਦਾਦੀ ਦੀ ਨਾਨਾ ਨਾਨੀ ਦੀ ਜਿਹੜੀ ਜ਼ਮੀਨਾਂ ਨੇ ਉਹ ਵੀ ਹਜੇ ਉੱਥੇ ਨੇ ਉਹਨਾਂ ਤੇ ਵੀ ਇੰਪੈਕਟ ਹੁੰਦਾ ਤੇ ਇਹ ਗੱਲ ਆਲਸੋ ਆਉਂਦੀ ਆ ਜ਼ਿਆਦਾ ਲੋਕ ਸਮਝਦੇ ਆ ਵੀ ਇਹ ਕਮਾਈ ਦੀ ਗੱਲ ਆ ਕਮਾਈ ਦੀ ਵੀ ਹੈਗੀ ਆ ਪਰ ਇਹ ਜ਼ਿਆਦਾ ਗੱਲ ਆਪਣੀ ਵਿਰਾਸਤ ਦੀ ਆ ਇੰਡੀਆ ਦੀ ਸੱਚਾਈ ਮੂਹਰੇ ਆ ਰਹੀ ਹੈ ਵੀ ਉਹ ਗਵਰਨਮੈਂਟ ਕਿਵੇਂ oppress ਕਰ ਰਹੀ ਹੈ so that is a very good thing for farmers and for citizens there and I think ਦੂਜੀ ਗੱਲ ਵੀ ਹੈਗੀ ਵੀ we're minorities right Canada ਚ ਵੀ ਆ ਕੇ minority ਆ India ਚ ਵੀ ਆਪਾਂ you know minority 2% ਜਿਹੜਾ ਕੁਝ ਹੋਇਆ it's shaken the world right ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰਾ ਨਾਮ ਹੈ ਬਨੀਤ ਬਰੇਚ ਮੇਰੇ ਨਾਲ ਹੈਗੀ ਹੈ ਗੁਰਮੀਤ ਤੇ ਸਿਮਰਤ ਐਂਡ ਅੱਜ ਅਸੀਂ ਚੈਨਲ ਪੰਜਾਬੀ ਤੇ ਹੈਗੇ ਆ ਗੱਲਬਾਤ ਕਰਨੀ ਹੈ ਵੀ ਜਿਹੜਾ ਕੁਛ ਅੱਜ ਪੰਜਾਬ 'ਚ ਹੋਈ ਜਾਂਦਾ ਇੰਡੀਆ 'ਚ ਹੋਈ ਜਾਂਦਾ ਕਿਸਾਨਾਂ ਦੇ ਪ੍ਰੋਟੈਸਟ ਉਹ ਕੈਨੇਡੀਅਨ ਪਰਸਪੈਕਟਿਵ ਨਾਲ ਗੱਲ ਕਰਨੀ ਹੈ ਅੱਜ ਅਸੀਂ ਸੋ ਸਭ ਤੋਂ ਪਹਿਲਾਂ ਤਾਂ ਮੈਂ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੂੰਗੀ ਅਤੇ ਚੈਨਲ ਪੰਜਾਬੀ ਨੂੰ ਥੈਂਕ ਯੂ ਕਹਿਣਾ ਚਾਹੂੰਗੀ ਵੀ ਉਹ ਅੱਜ ਸਾਨੂੰ ਇੱਥੇ ਲੈ ਕੇ ਆਇਆ ਅਤੇ ਅਸੀਂ ਆਪਦਾ ਕੈਨੇਡੀਅਨ ਪਰਸਪੈਕਟਿਵ ਤੁਹਾਨੂੰ ਦੱਸ ਸਕਾਂਗੇ ਅੱਜ ਅਤੇ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਬਸ ਅਜ਼ਮਾਉਣਾ ਚਾਹੁੰਦੇ ਹਾਂ ਕਿ ਕੈਨੇਡਾ ਦੀ ਧਰਤੀ ਦਾ ਅਸਲੀ ਹੱਕਦਾਰ ਇੱਥੋਂ ਦਾ ਇੰਡੀਜਨਸ ਭਾਈਚਾਰਾ ਹੈ So overall 250 million people protesting at least right Punjab ਦਾ issue ਹੈ India ਦਾ issue ਹੈ ਤੇ international ਵੀ ਪਹੁੰਚ ਗਿਆ right so what importance do you think that these protests have had globally ਸੋ ਸਭ ਤੋਂ ਪਹਿਲਾਂ ਤਾਂ ਡੈਮੋਕ੍ਰੇਸੀ ਦੀ ਗੱਲ ਆਉਂਦੀ ਆ ਹਰ ਡੈਮੋਕ੍ਰੈਟਿਕ ਕੰਟਰੀ ਦਾ ਇਹ ਰਾਈਟ ਹੁੰਦਾ ਕਿ ਉਹ ਪੀਸਫੁਲੀ ਪ੍ਰੋਟੈਸਟ ਕਰ ਸਕਣ ਅਤੇ ਜਦ ਪੰਜਾਬ ਦੇ ਕਿਸਾਨਾਂ ਨੇ ਅਤੇ ਹਰਿਆਣਾ ਦੇ ਕਿਸਾਨਾਂ ਨੇ ਵੀ ਇਹ ਸੰਘਰਸ਼ ਕਰਨ ਦੀ ਟਰਾਈ ਕੀਤੀ ਤਾਂ ਪੁਲਿਸ ਨੇ ਮੂਹਰੋਂ ਵਾਟਰ ਕੈਨਨ ਟੈਂਕ ਦੇ ਨਾਲ ਉਹਨਾਂ ਨੂੰ ਅਟੈਕ ਕੀਤਾ ਸੋ ਪਹਿਲੀ ਗੱਲ ਤਾਂ ਇਹ ਆ ਕਿ ਐਟ ਅ ਗਲੋਬਲ ਲੈਵਲ ਇਹ ਡੈਮੋਕ੍ਰੇਸੀ ਜਿਹੜੀ ਆਪਣੀ ਹੈਗੀ ਆ ਇਹ 'ਤੇ ਬਹੁਤ ਵੱਡਾ ਰਿਸਕ ਆ ਵੀ ਜੇ ਸਿਟੀਜ਼ਨਸ ਪੀਸਫੁਲੀ ਪ੍ਰੋਟੈਸਟ ਨਹੀਂ ਕਰ ਸਕਦੇ ਤਾਂ ਉਹ ਕਿਹੋ ਜਿਹੀ ਡੈਮੋਕ੍ਰੇਸੀ ਆ and the right to peaceful assembly peaceful protesting freedom of expression ਆਹ ਚੀਜ਼ਾਂ ਜਦੋਂ ਆਪਾਂ ਦੇਖਦੇ ਹਾਂ ਸਿਖਾਉਂਦੇ ਵੀ ਸਾਨੂੰ ਆ ਵੀ ਇੰਡੀਆ ਇਜ਼ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ ਪਰ ਜਦੋਂ ਆਪਾਂ ਇਹ ਕੁਛ ਦੇਖਦੇ ਹਾਂ we question that how democratic is it really and ਜਦੋਂ ਹੁਣ ਆਪਾਂ ਦੇਖਦੇ ਹਾਂ ਜਿਹੜੇ ਲੀਡਰ ਸਪੀਕ ਕੀਤੇ ਜਿਨ੍ਹਾਂ ਨੇ Trudeau right he said peaceful protest dialogue that's the other thing with democracy is dialogue ਚਾਹੀਦੀ ਹੈ ਜਦੋਂ debate ਨਹੀਂ ਹੁੰਦੀ ਕੋਈ ਚੀਜ਼ ਦੀ you don't speak about it ਆਪਾਂ ਟੇਬਲ 'ਤੇ ਆ ਕੇ ਬੈਠਣਾ ਨਹੀਂ ਗੱਲਾਂ ਨਹੀਂ ਕਰਨੀਆਂ ਵੀ ਸਾਡੀ ਮੰਗ ਕੀ ਅਸੀਂ ਚਾਹੁੰਦੇ ਕੀ ਆ there's issues that come out of that right ਸਭ ਤੋਂ ਵੱਡੀ ਗੱਲ ਇਹ ਆ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜੀ ਗਵਰਨਮੈਂਟ ਸਿਲੈਕਟ ਕੀਤੀ ਜਾਂਦੀ ਆ ਉਹ ਸਿਟੀਜ਼ਨਸ ਦੁਆਰਾ ਹੀ ਸਿਲੈਕਟ ਕੀਤੀ ਜਾਂਦੀ ਆ ਵੋਟਿੰਗ ਕੀਤੀ ਜਾਂਦੀ ਆ ਉਹਦੇ ਨਾਲ ਜਿਹੜੀ ਗਵਰਨਮੈਂਟ ਆ ਉਹ ਬਹਿੰਦੀ ਆ ਸੋ ਸਿਟੀਜ਼ਨਸ ਦਾ ਹਰ ਹੱਕ ਆ ਕਿ ਉਹ ਆਪਦੀ ਗਵਰਨਮੈਂਟ ਨੂੰ ਦੱਸ ਸਕਣ
ਵੀ ਅਸੀਂ ਤੁਹਾਨੂੰ ਆਪਦੀ ਸੇਵਾ ਲਈ ਇਲੈਕਟ ਕੀਤਾ ਸੀ ਤੇ ਸਾਨੂੰ ਇਹ ਲੱਗ ਰਿਹਾ ਕਿ ਜਿਹੜੀ ਤੁਸੀਂ ਸੇਵਾ ਨਿਭਾਉਣੇ ਹੋ ਉਹ ਸਾਡੇ ਹੱਕ ਦੇ ਵਿੱਚ ਨਹੀਂ ਹੈਗੀ ਤੇ ਅਸੀਂ ਚਾਹੁੰਦੇ ਆ ਵੀ ਤੁਸੀਂ ਜਿਹੜੇ ਇਹ ਲਾਜ਼ ਨੇ ਉਹ ਰਿਪੀਲ ਕਰੋ ਸੋ ਐਜ਼ ਅ ਕੈਨੇਡੀਅਨ you know born and raised ਸਾਨੂੰ ਇਹ ਬਹੁਤ ਹੀ ਜ਼ਿਆਦਾ ਜਿਹੜੀ ਗੱਲ ਹੈ ਇਹ ਸਾਨੂੰ ਬਹੁਤ ਜ਼ਿਆਦਾ ਅਜੀਬ ਲੱਗੀ ਵੀ ਐਂ ਕਿਵੇਂ ਹੋ ਸਕਦਾ ਵੀ ਕੋਈ ਪ੍ਰੋਟੈਸਟ ਕਰਦਾ ਕੋਈ ਸਿਟੀਜ਼ਨ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦਾ ਤੇ ਉਹਦੇ ਨਾਲ ਗਵਰਨਮੈਂਟ ਤੇ ਜਿਹੜੀ ਪੁਲਿਸ ਆ ਉਹ ਇਹੋ ਜਿਹਾ ਵਿਵਹਾਰ ਕਰ ਰਹੀ ਆ Simran, did you want to add anything there? Like I just want to add that ਕਿ like protest ਦਿੱਲੀ ਵਿੱਚ ਨਹੀਂ ਸ਼ੁਰੂ ਹੋਇਆ protest ਪੰਜਾਬ ਵਿੱਚ ਸ਼ੁਰੂ ਹੋਇਆ right so ਜੇ ਗੱਲ ਪੰਜਾਬ ਵਿੱਚ protest ਕਰਦੇ ਬੰਦਿਆਂ ਨਾਲ ਹੀ like ਉਹਦਾ ਮਸਲਾ like ਹੱਲ ਲੱਭ ਜਾਂਦਾ ਤਾਂ like ਆਪਾਂ ਨੇ ਇੱਥੇ ਹੁਣ ਹੋਣਾ ਨਹੀਂ ਸੀਗਾ right so like ਉਹਨਾਂ ਨੇ like ਬਹੁਤ ਲੰਬੀ like ਖੇਡ ਖੇਲੀ ਆ so far ਹਜੇ ਤੱਕ ਵੀ ਉਹਨਾਂ ਨੇ like actually ਬੈਠ ਕੇ ਉਹਨਾਂ ਨੂੰ ਪੁੱਛਿਆ ਨਹੀਂ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਆਹ ਕਿਉਂ ਚਾਹੀਦਾ ਉਹ ਬਸ ਕਹੀ ਜਾਂਦੇ ਆ ਕਿ ਆਹ ਬਿੱਲ ਠੀਕ ਨੇ ਆਪਾਂ ਅਮੈਂਡ ਕਰ ਦਾਂਗੇ right amendment ਨਹੀਂ ਚਾਹੀਦੀ ਸਾਨੂੰ like complete revoke ਚਾਹੀਦੀ ਆ ਬਿੱਲਾਂ ਦੀ and ਜਿਹੜਾ ਹੁਣ democracy ਦਾ action ਲਿਆ ਵੀ ਆ this march right ਪੰਜਾਬ ਆਇਆ ਹਰਿਆਣਾ ਆਇਆ ਰਾਜਸਥਾਨ ਆਇਆ UP ਆਇਆ it's not just only Punjab now it's a mass movement right so that speaks a lot and ਉਹ ਇੰਡੀਆ ਹੁਣ ਆਪਾਂ ਇੱਥੋਂ ਦੀ ਗੱਲ ਕਰੀਏ you know Canada America New Zealand Australia all this stuff that's happened why do you think that's been such a big movement I think ਜ਼ਿਆਦਾ ਵੱਡਾ ਆਪਣੇ ਜਿਹੜਾ ਇਹ ਪ੍ਰੋਟੈਸਟ ਹੋਇਆ ਰੈਲੀਜ਼ ਹੋਇਆ ਇਹ ਦਿਖਾਉਣ ਲਈ ਸੀ ਕਿ ਪੰਜਾਬੀ ਭਾਈਚਾਰੇ ਦੇ ਵਿੱਚ ਤੇ ਸਿੱਖ ਭਾਈਚਾਰੇ ਦੇ ਵਿੱਚ ਏਕਤਾ ਬਹੁਤ ਆ ਚਾਹੇ ਅਸੀਂ ਹੁਣ ਬਾਹਰ ਬੈਠੇ ਹਾਂ you know our parents ਨੇ ਡਿਸਾਈਡ ਕੀਤਾ ਵੀ ਉਹ ਬਾਹਰ ਜਾਣਾ ਚਾਹੁੰਦੇ ਆ ਤਾਂ ਅਸੀਂ ਇਸ ਕੰਟਰੀ ਦੇ ਵਿੱਚ ਬੈਠੇ ਹਾਂ ਜੇ ਉਹਨਾਂ ਨੇ ਉਹ ਡਿਸੀਜਨ ਨਾ ਲਿਆ ਹੁੰਦਾ ਅਸੀਂ ਵੀ ਉਸੇ ਕਿਸਾਨਾਂ ਦੀਆਂ ਫੈਮਲੀਆਂ ਦੇ ਨਾਲ ਸ਼ਾਮਲ ਹੋਣਾ ਸੀ ਸੋ ਇਹ ਪ੍ਰੋਟੈਸਟ ਜਿਹੜੇ ਸੀਗੇ ਇੱਕ ਤਾਂ ਪਹਿਲਾਂ ਜਿਹੜੀ ਇੰਟਰਨੈਸ਼ਨਲ ਆਡੀਅנס ਆ ਇੰਟਰਨੈਸ਼ਨਲ ਮੀਡੀਆ ਉਹਨੂੰ ਜਾਗਰੂਕ ਕਰਨ ਲਈ ਕੀਤੇ ਗਏ ਕਿਉਂਕਿ ਪਹਿਲਾਂ ਅਸੀਂ ਦੇਖਿਆ ਸੀ ਮੀਡੀਆ ਨੇ ਇਹਦੇ ਬਾਰੇ ਕੋਈ ਵੀ ਗੱਲ ਨਹੀਂ ਕੀਤੀ ਸੀ ਇੰਟਰਨੈਸ਼ਨਲ ਮੀਡੀਆ ਨੇ ਜਦ ਫਿਰ ਪ੍ਰੋਟੈਸਟ ਹੋਣ ਲੱਗੇ ਰੈਲੀਜ਼ ਹੋਣ ਲੱਗੀਆਂ ਉਹਨਾਂ ਨੇ ਇਸ ਚੀਜ਼ਾਂ ਬਾਰੇ ਹੋਰ ਰਿਸਰਚ ਕੀਤਾ ਤੇ ਹੁਣ ਆਪਾਂ ਦੇਖਦੇ ਹਾਂ ਵੀ ਇੰਟਰਨੈਸ਼ਨਲ ਮੀਡੀਆ ਵੀ ਇਨਫੋਰਮਡ ਆ ਤੇ ਉਹ ਵੀ ਰਿਪੋਰਟ ਕਰ ਰਿਹਾ ਐਂਡ ਸੋ ਔਨ ਸੋ ਫੋਰਥ ਅਸੀਂ ਦੇਖਿਆ ਵੀ ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਨੇ ਵੀ ਆਪਣਾ ਸਾਥ ਦਿੱਤਾ ਤਾਂ ਕਰਕੇ ਆਪਣੀ ਜਿਹੜੀ ਇਹ ਗੱਲਬਾਤ ਆ ਉਹ ਦਿੱਲੀ ਤੱਕ ਪਹੁੰਚੀ ਹੈ ਤੇ ਗਵਰਨਮੈਂਟ ਕੋਲ ਪਹੁੰਚੀ ਹੈ ਵੀ ਅਸੀਂ ਸਾਰੇ ਇਕੱਠੇ ਹਾਂ ਤੇ ਅਸੀਂ ਸਾਰੇ at a worldwide scale that we protest these bills and one of the main questions ਲੋਕਾਂ ਨੇ ਪੁੱਛਿਆ ਵੀ ਤੁਸੀਂ ਤਾਂ ਛੱਡ ਕੇ ਆ ਗਏ ਇੱਥੇ ਬਹਿ ਗਏ ਤੁਹਾਨੂੰ concern ਕਾਹਤੋਂ ਤੁਹਾਨੂੰ why do you care you know and it's been a very big question that we want to address as well as people who are here ਆਪਾਂ ਇੱਥੇ ਜੰਮੇ ਆ we got ਸਾਡੀ identity a piece of it right it's families ਸਾਡੇ ਜ਼ਮੀਨ ਵੀ ਪਿੱਛੇ ਆਪਣੇ family friends ਵੀ ਪਿੱਛੇ ਆ ਇੰਡੀਆ ਦੇ ਵਿੱਚ so what about that like how do you think people have addressed that ਕਿਉਂਕਿ ਸਾਡਾ ਉੱਥੇ ਤੇ ਇੱਥੇ ਹੋਣ ਵਿੱਚ ਕੱਲਾ ਇੱਕ ਪੀੜ੍ਹੀ ਦਾ ਫਰਕ ਆ right like again ਜਿਵੇਂ ਗੁਰਮੀਤ ਨੇ ਕਿਹਾ ਆਪਾਂ ਨੇ ਵੀ ਹੁਣ ਉੱਥੇ ਹੋਣਾ ਸੀਗਾ ਜੇ ਸਾਡੇ like grandparents ਕਹਿੰਦੇ ਨਾ ਕਿ ਆਪਾਂ ਨੇ ਕੈਨੇਡਾ ਜਾਣਾ ਆਪਾਂ ਨੇ ਆਸਟ੍ਰੇਲੀਆ ਜਾਣਾ ਤੇ like ਜਿਵੇਂ ਸਾਡੀ ਟੀਚਿੰਗਸ ਹੀ ਨੇ right like ਜਿਵੇਂ ਗੁਰਮੀਤ ਹੁਣ like ਸਾਨੂੰ ਦੱਸੂਗੀ ਸਿੱਖੀ ਬਾਰੇ right ਸਾਨੂੰ ਸ਼ੁਰੂ ਤੋਂ ਹੀ ਦੱਸਦੇ ਆ ਹਨਾ ਕਿ like ਜਿਨ੍ਹਾਂ ਕੋਲ ਕੋਈ ਪ੍ਰੋਟੈਕਸ਼ਨ ਨਹੀਂ ਹੈਗੀ ਜਿਨ੍ਹਾਂ ਕੋਲ like voice ਨਹੀਂ ਹੈਗੀ ਉਹਨਾਂ ਨੂੰ ਆਪਾਂ ਨੇ like platform ਦੇਣਾ ਉਹਨਾਂ ਨੂੰ ਆਪਾਂ ਨੇ ਉੱਤੇ ਚੱਕਣਾ ਉਹਨਾਂ ਨੂੰ ਆਪਾਂ ਨੇ ਦੱਸਣਾ ਕਿ like ਦੁਨੀਆ ਹੁਣ ਸੁਣੇ right ਤੇ like ਲੰਗਰ ਵੀ like ਬਹੁਤ like ਦੇਖੋ ਸਾਰੇ ਕਿਤੇ protest ਦੇ like ਸਭ ਤੋਂ ਪਹਿਲਾਂ ਸਾਰਿਆਂ ਨੇ ਪੁੱਛਿਆ ਹਨਾ like ਦਿੱਲੀ ਬਾਅਦ 'ਚ ਪਹੁੰਚਿਆ ਪਹਿਲਾਂ ਲੰਗਰ ਲਾਤਾ right so ਉਹੀ ਕਹਿਣਾ ਚਾਹਾਂਗੀ ਕਿ ਜਿਹੜੀ ਸਾਡੀ ਜਨਰੇਸ਼ਨ ਦੇ ਬੱਚੇ ਆ ਜਾਂ ਅਡਲਟਸ ਨੇ ਅਸੀਂ ਮੋਸਟਲੀ ਆਪਦੇ ਨਾਨਾ ਨਾਨੀ ਦਾਦਾ ਦਾਦੀ ਕੋਲੇ ਰਹਿ ਕੇ ਪਲੇ ਹਾਂ ਅਤੇ ਉਹਨਾਂ ਨੇ ਸਾਨੂੰ ਸ਼ੁਰੂ 'ਚ ਹੀ ਬਹੁਤ ਸਾਖੀਆਂ ਸੁਣਾਈਆਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਸਿਖਾਈਆਂ ਵੰਡ ਕੇ ਛਕੋ ਸੱਚੀ ਕਿਰਤ ਕਰੋ ਨਾਮ ਜਪੋ ਅਤੇ ਉਹ ਤਿੰਨੇ ਚੀਜ਼ਾਂ ਅਸੀਂ ਇਹ ਪ੍ਰੋਟੈਸਟ ਦੇ ਵਿੱਚ ਦੇਖੀਆਂ ਨੇ ਪਹਿਲਾਂ ਅਸੀਂ ਦੇਖਿਆ ਵੀ ਜਿਵੇਂ ਸਿਮਰਤ ਨੇ ਕਿਹਾ ਵੀ ਲੰਗਰ ਲਾਏ ਗਏ ਸਾਰਿਆਂ ਨੇ ਵੰਡ ਕੇ ਛਕਿਆ ਸਾਡੇ ਦਾਦਾ ਦਾਦੀ ਨੇ ਸਾਨੂੰ ਭਾਈ ਕਨ੍ਹਈਆ ਜੀ ਦੀ ਵੀ ਸਾਖੀ ਸੁਣਾਈ ਸੀ ਵੀ ਉਹ ਕਿਵੇਂ ਜਦ ਮੁਗਲਾਂ ਦੇ ਖਿਲਾਫ ਜੰਗ ਲੜੀ ਜਾ ਰਹੀ ਸੀ ਤਾਂ ਕਿਵੇਂ ਭਾਈ ਕਨ੍ਹਈਆ ਜੀ ਨੇ ਈਵਨ ਜਿਹੜੇ ਦੁਸ਼ਮਣ ਸੀਗੇ ਉਹਨਾਂ ਨੂੰ ਪਾਣੀ ਪਿਲਾਇਆ ਉਹਨਾਂ ਦੀ ਟਰੀਟਮੈਂਟ ਕੀਤੀ ਅਤੇ ਉਹ ਵੀ ਅਸੀਂ ਦੇਖਦੇ ਹਾਂ ਵੀ ਭਾਵੇਂ ਜਿਹੜੇ ਪੁਲਿਸ ਵਾਲੇ ਨੇ ਅਤੇ ਉਹਨਾਂ ਨੇ ਕਿਸਾਨਾਂ ਉੱਤੇ ਹਮਲਾ ਕੀਤਾ ਪਰ ਤਾਂ ਵੀ ਉਹ ਨਾਲ ਬਹਿ ਕੇ ਉਹਨਾਂ ਨੇ ਪ੍ਰਸ਼ਾਦਾ ਛਕਾਇਆ ਅਤੇ ਆਈ ਥਿੰਕ ਸਭ ਤੋਂ ਵੱਡੀ ਟੀਚਿੰਗ ਇਹ ਆ ਕਿ ਆਪਾਂ ਸ਼ਬਦ ਪੜ੍ਹਦੇ ਹੁੰਦੇ ਸੀ ਸਕੂਲ ਦੇ ਵਿੱਚ ਦੇਸ਼ ਸੇਵਾ ਬਰਮੋਏ ਇਹ ਸ਼ੁਭ ਕਰਮਨ ਤੇ ਕਬਹੂ ਨਾ ਡਰੂ ਅਤੇ ਉਹਦੇ ਵਿੱਚ ਇਹੀ ਸਿੱਖਿਆ ਦਿੱਤੀ ਜਾਂਦੀ ਸੀ ਕਿ
ਰੱਬ ਕੋਲੋਂ ਦੁਆ ਕੀਤੀ ਜਾਂਦੀ ਸੀ ਵੀ ਸਾਨੂੰ ਇੰਨੀ ਸ਼ਕਤੀ ਦੇ ਵੀ ਜਿਹੜੇ ਸ਼ੁਭ ਕੰਮ ਨੇ ਉਹਨਾਂ ਤੋਂ ਕਰਨ ਤੋਂ ਅਸੀਂ ਕਦੇ ਨਾ ਡਰੀਏ ਅਤੇ ਅਸੀਂ ਆਪਦੀ ਆਪਦਾ ਜਿਹੜਾ ਹੱਕ ਆ ਅਤੇ ਉਹਦੇ ਵਾਸਤੇ ਹਮੇਸ਼ਾ ਲੜੀਏ ਸੋ ਆਈ ਥਿੰਕ ਵੀ ਸਾਨੂੰ ਪਹਿਲੀ ਵਾਰੀ ਅਸੀਂ ਇਹ ਕਹਾਣੀਆਂ ਬਹੁਤ ਸੁਣੀਆਂ ਸੀ ਪਰ ਅਸੀਂ ਪਹਿਲੀ ਵਾਰੀ ਆਪਦੀ ਜ਼ਿੰਦਗੀ 'ਚ ਇਹ ਐਕਚੁਅਲੀ ਦੇਖਿਆ ਵੀ ਆ ਸੋ ਸਾਡੇ 'ਤੇ ਬਹੁਤ ਜ਼ਿਆਦਾ ਇੰਪੈਕਟ ਹੋਇਆ ਇਸ ਚੀਜ਼ ਦਾ For sure. Simran, do you want to add anything there? No, not on this. Okay. ਜਦੋਂ ਆਪਾਂ identity ਦੀ ਗੱਲ ਕਰਦੇ ਹਾਂ, right? How has that influenced us even more through these movements when you talk about identity in Punjab? Yeah, I think bringing it back to ਜਿਵੇਂ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਹਾਂ but we are still identified as Indo-Canadians. ਸਾਡੀ ਜਿਹੜੀ ethnicity ਆ ਉਹ ਵੀ ਹਜੇ ਉਹ ਵੀ ਪੰਜਾਬੀ ਆ ਅਤੇ ਸਾਡਾ religion ਵੀ ਸਿੱਖ ਆ ਸੋ ਸਾਡੀ identity ਉਹਨਾਂ ਦੇ ਨਾਲ ਮਿਲਦੀ ਆ ਸੋ I think it's a worldwide fight in that regard ਕਿਉਂਕਿ ਅਸੀਂ ਵੀ ਉਹਨਾਂ ਨੂੰ ਆਪਣਾ ਮਹਿਸੂਸ ਕਰਦੇ ਹਾਂ ਵੀ ਉਹ ਆਪਣੇ ਨੇ ਜੋ ਲੜ ਰਹੇ ਆ ਨਾਲੇ ਜਿਵੇਂ ਪੁਨੀਤ ਨੇ ਕਿਹਾ ਸਾਡੀਆਂ ਫੈਮਲੀਜ਼ ਵੀ ਹਜੇ ਉੱਥੇ ਨੇ ਅਤੇ ਉਹਨਾਂ 'ਤੇ ਵੀ ਇਸ ਚੀਜ਼ ਦਾ ਇੰਪੈਕਟ ਹੁੰਦਾ ਸਾਡੇ ਦਾਦਾ ਦਾਦੀ ਦੀ ਨਾਨਾ ਨਾਨੀ ਦੀ ਜਿਹੜੀ ਜ਼ਮੀਨਾਂ ਨੇ ਉਹ ਵੀ ਹਜੇ ਉੱਥੇ ਨੇ ਉਹਨਾਂ 'ਤੇ ਵੀ ਇੰਪੈਕਟ ਹੁੰਦਾ ਅਤੇ ਇਹ ਗੱਲ ਆਲਸੋ ਆਉਂਦੀ ਆ ਜ਼ਿਆਦਾ ਲੋਕ ਸਮਝਦੇ ਆ ਵੀ ਇਹ ਕਮਾਈ ਦੀ ਗੱਲ ਆ ਕਮਾਈ ਦੀ ਵੀ ਹੈਗੀ ਆ ਪਰ ਇਹ ਜ਼ਿਆਦਾ ਗੱਲ ਆਪਣੀ ਵਿਰਾਸਤ ਦੀ ਆ ਆਪਣੀ ਇਨਹੈਰੀਟੈਂਸ ਦੀ ਆ ਜਿਹੜੀ ਜ਼ਮੀਨ ਆ ਆਪਣੀ ਇਹ ਐਨਸੈਸਟਰਲ ਲੈਂਡ ਆ ਆਪਾਂ ਨੂੰ ਗਾਹਾਂ ਦੀ ਗਾਹਾਂ ਇਹ ਲੈਂਡ ਮਿਲਿਆ ਆਪਣੇ ਪੜਦਾਦਿਆਂ ਤੋਂ ਐਂਡ ਸੋ ਆਪਾਂ ਨੂੰ ਇਹਨੂੰ ਪ੍ਰੋਟੈਕਟ ਕਰਨ ਦਾ ਪੂਰਾ ਹੱਕ ਆ ਅਤੇ ਆਪਾਂ ਨੂੰ ਇਹ ਲੜਾਈ ਜ਼ਰੂਰ ਲੜਨੀ ਚਾਹੀਦੀ ਆ ਐਂਡ ਜਿਹੜੇ ਆਪਾਂ ਸੋਸ਼ਲ ਮੀਡੀਆ 'ਚ ਬਹੁਤ ਕੁਛ ਚੀਜ਼ਾਂ ਦੇਖੀਆਂ ਫੋਟੋਜ਼ ਆਫ ਕਿਵੇਂ ਸਾਰੇ ਲੜ ਰਹੇ ਕਿਵੇਂ ਪ੍ਰੋਟੈਸਟ ਕਰਦੇ ਆ ਪੀਸਫੁਲੀ ਪ੍ਰੋਟੈਸਟਿੰਗ ਕਿਵੇਂ ਲੰਗਰ ਕਰਦੇ ਆ ਸੋ what importance do you think the digital generation is playing in this ਇੱਕ ਤਾਂ ਚੀਜ਼ ਆ ਵੀ ਆਪਾਂ ਜਨਰੇਸ਼ਨ ਗੈਪ ਕਲੋਜ਼ ਕਰੀ ਜਾਂਦੇ ਹਾਂ ਬਿਕਾਜ਼ ਆਪਾਂ ਹੈਲਪ ਕਰਦੇ ਹਾਂ ਵੀ ਅਵੇਅਰਨੈਸ ਦੇਈਏ ਸਾਰਿਆਂ ਨੂੰ but ਜਿਹੜੀ ਹੁਣ ਸੋਸ਼ਲ ਮੀਡੀਆ ਦੀ ਚੀਜ਼ ਆ it's really changed everything right so what would you have to say about the digital generation here Again, in terms of news reporting and stuff, right? Like we're closer to home now because of social media, right? But like I ਕਿਸੇ ਨੇ ਸੋਚਿਆ ਨਹੀਂ ਸੀ ਕਿ news ਸਾਨੂੰ Instagram ਜਾਂ Twitter ਦੇ ਰਾਹੀਂ ਮਿਲੂਗੀ, right? ਪਰ ਜਦੋਂ like India ਦੇ ਖੁਦ ਦੇ news channel ਹੀ like ਸੱਚ report ਕਰਨੋਂ ਹਟ ਗਏ, right? ਫਿਰ ਸਾਡੀ ਇੱਥੋਂ ਦੀ generation ਨੇ ਵੀ ਕੋਈ ਹੱਲ ਲੱਭਣਾ ਪਿਆ ਤੇ ਉਹ ਹੱਲ ਸੀਗਾ Instagram, Twitter, ਦੇ handle. The information like protest ਦੀ ਗੱਲ ਨਹੀਂ ਹੈ ਸਾਡੀ history ਦੀ ਵੀ ਬਹੁਤ information like ਮੂਹਰੇ ਆ ਰਹੀ ਹੈ, right? Like ਬਹੁਤ ਜਵਾਕ ਇਹੋ ਜਿਹੇ ਨੇ ਜਿਹਨਾਂ ਨੂੰ ਪਤਾ ਨਹੀਂ ਸੀ ਕਿ ਸਾਡੇ ਗ੍ਰੀਨ ਰੈਵੋਲੂਸ਼ਨ ਵੀ ਹੋਈ ਸੀ ਰਾਈਟ ਸਾਡੇ ਐਮਰਜੈਂਸੀ ਸਟੇਟ ਹੋਈ ਸੀਗੀ ਮਿਡ 1970s ਦੇ ਵਿੱਚ ਰਾਈਟ ਸੋ ਉਹ ਇਨਫੋਰਮੇਸ਼ਨ ਮੂਹਰੇ ਆ ਰਹੀ ਆ ਜਿਹੜੇ ਨਿਆਣਿਆਂ ਨੂੰ ਗੁਰੂਆਂ ਦੇ ਨਾਂ ਤੱਕ ਨਹੀਂ ਪਤਾ ਸੀਗਾ ਹੁਣ ਜਦੋਂ ਆਪਾਂ ਪ੍ਰੋਟੈਸਟਰਸ ਨੂੰ ਦੇਖਦੇ ਹਾਂ ਹੈ ਨਾ ਉਹ ਕਿਵੇਂ ਆਪਣੀਆਂ ਰਾਤਾਂ ਕੱਟਦੇ ਆ ਮਾਤਾ ਗੁਜਰੀ ਨੂੰ ਯਾਦ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਰਾਈਟ ਉਹਨਾਂ ਦੇ ਵੀ ਸਾਨੂੰ ਸਾਰਿਆਂ ਨੂੰ ਸਵਾਲ ਉੱਠਦੇ ਆ ਹੈ ਨਾ ਕਿ ਕੌਣ ਸੀਗੇ ਛੋਟੇ ਸਾਹਿਬਜ਼ਾਦੇ ਕੀ ਆ ਸਾਖੀ ਮਾਤਾ ਗੁਜਰੀ ਦੀ ਠੰਡੇ ਬੁਰਜ ਵਿੱਚ ਰਾਈਟ ਸੋ ਉਹ ਵੀ ਹੁਣ ਸਾਹਮਣੇ ਆਉਣ ਲੱਗੇ ਹੋਈ ਆ ਰਾਈਟ Yeah, I think ਜਿਹੜੇ ਇੱਥੋਂ ਦੇ ਪੰਜਾਬੀ youth ਸੀ ਜਿਵੇਂ ਸਾਨੂੰ ਐਂ ਵੀ ਪਤਾ ਸੀ that there's issues there, right? But we didn't in action ਪਹਿਲਾਂ ਲਿਆ ਨਹੀਂ ਹੁਣ ਜਦੋਂ ਆ ਮਾਰਚ ਹੋਈ ਆ these farmers they got up ਕਿਸਾਨ ਗਏ ਦਿੱਲੀ ਤੱਕ ਸਾਨੂੰ ਹੁਣ ਇੱਥੇ ਵੀ ਬਹੁਤ ਹੋਇਆ ਵੀ like oh my gosh it's happening right like this is a very big issue so even for youth that are in Canada ਸਾਨੂੰ ਵੀ ਹੁਣ ਬਹੁਤ ਜ਼ਿਆਦਾ ਹੋਰ information ਪਤਾ ਲੱਗਿਆ ਵੀ ਇੱਥੇ ਕੀ ਹੋਈ ਜਾਂਦਾ ਨਾਲ like ਅਣਖ ਵੀ ਜਾਗ ਪਈ right like we realized ਕਿ ਸਾਡੀ root ਕਿਹਦੇ ਵਿੱਚ ਨੇ equality ਵਿੱਚ ਨੇ justice ਵਿੱਚ ਨੇ right and why it's being threatened right like why we should still be concerned even being here so for sure definitely and ਜਿਵੇਂ ਤੁਸੀਂ ਕਿਹਾ ਸੀ social media ਦਾ ਬਹੁਤ ਜ਼ਿਆਦਾ impact ਹੋਇਆ ਅਸੀਂ ਸੋ ਸਮਰਪ ਬਹੁਤ ਐਕਟਿਵ ਇੰਸਟਾਗ੍ਰਾਮ 'ਤੇ ਉਹ ਜਿਹੜੇ ਗਰਾਊਂਡ ਰਿਪੋਰਟਰਸ ਨੇ ਦਿੱਲੀ ਦੇ ਵਿੱਚ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਗਾਹਾਂ ਪ੍ਰੈਜ਼ੈਂਟ ਕਰਦੀ ਆ ਅਤੇ ਇਹ ਮੇਨ ਰੋਲ ਤਾਂ ਅਸੀਂ ਲਿਆ ਕਿਉਂਕਿ ਅਸੀਂ ਪੈਟਰਨਸ ਦੇਖਣ ਲੱਗ ਗਏ ਸੀ ਜਿਹੜੀ ਨੈਸ਼ਨਲ ਮੀਡੀਆ ਇੰਡੀਆ ਦੀ ਅਸੀਂ ਉਹ 'ਤੇ ਦੇਖਿਆ ਸੀਗਾ ਵੀ ਕਿਵੇਂ ਉਹ ਜਿਹੜੀ ਇਹ ਪੂਰੀ ਮੂਵਮੈਂਟ ਆ ਉਹਨੂੰ ਕਿਵੇਂ ਉਹਦਾ ਡਾਇਲੋਗ ਸ਼ਿਫਟ ਕਰਕੇ ਇੱਕ ਟੈਰਰਿਜ਼ਮ ਮੂਵਮੈਂਟ ਦਿਖਾ ਰਹੇ ਸੀ ਜਾਂ ਉਹ ਦਿਖਾ ਰਹੇ ਸੀ ਵੀ ਕਿਵੇਂ ਸਿੱਖਸ ਵਾਇਲੈਂਟ ਹੋ ਰਹੇ ਆ ਸੋ ਉਹ ਸਾਰੀਆਂ ਚੀਜ਼ਾਂ ਦਿਖਾ ਰਹੇ ਸੀ ਪਰ ਜਦ ਅਸੀਂ ਗਰਾਊਂਡ ਰਿਪੋਰਟਰਸ ਤੋਂ ਇਹ ਰਿਪੋਰਟਾਂ ਸੁਣਦੇ ਸੀ ਉਹਨਾਂ ਤੋਂ ਸਾਨੂੰ ਪਤਾ ਲੱਗਦਾ ਸੀ that it's not true ਸੋ ਸਾਨੂੰ ਉਦੋਂ ਬਾਅਦ ਚੋਂ ਪਤਾ ਲੱਗਿਆ ਵੀ it's very important in this movement to present facts
ਐਂਡ ਉਹ ਜਿਹੜੇ ਫੈਕਟਸ ਨੇ ਉਹ ਅਸੀਂ ਆਪ ਰਿਸਰਚ ਕਰਕੇ ਆਪਾਂ ਉਹਨਾਂ ਨੂੰ ਪ੍ਰੈਜ਼ੈਂਟ ਕਰ ਸਕਦੇ ਹਾਂ ਤੇ ਜਿੱਥੋਂ ਤੁਸੀਂ ਆ ਫੈਕਟ ਲੈਣੀ ਆ always ensure ਚੈੱਕ ਕਰੋ ਵੀ ਕਿਹਨੇ ਲਿਖੀ ਆ source ਕੀ ਆ and don't always stick to one news, right? Diversify your sources. Dekho bhi hor kithe khabar kithe aayi hai and don't limit yourself like that. Yeah, for sure. And I think ਜਦੋਂ ਪਹਿਲਾਂ news ਨਹੀਂ ਆਈ ਸੀ, international news ਨਹੀਂ ਆਈ ਨਹੀਂ, people were posting on Instagram, right? Tag ਕਰਦੇ ਸੀ international media outlets ਨੂੰ. Continue to do that because sometimes ਜਿਹੜੀ international media outlets ਹੁੰਦੀਆਂ ਇਹਨਾਂ ਨੂੰ ਹਜੇ like time ਲੱਗਦਾ to understand, to report accurately. You need to know what's happening, right? So it's our responsibility ਵੀ ਅਸੀਂ ਉਹਨਾਂ ਨੂੰ ਲਿਖੋ, ਦੱਸੋ ਉਹਨਾਂ ਨੂੰ ਵੀ ਆ ਮੇਰੀ ਸਟੋਰੀ ਆ ਇੰਡੀਆ 'ਚ ਹੋਈ ਜਾਂਦਾ ਤੇ why is this a problem even here or there? ਜਿਵੇਂ ਅਸੀਂ ਦੇਖਿਆ ਸੀਗਾ ਵੀ ਇੰਟਰਨੈਸ਼ਨਲ ਮੀਡੀਆ ਪਹਿਲਾਂ ਜਿਹੜੇ ਪ੍ਰੋਟੈਸਟ ਹੋਏ ਜਾਂ ਰੈਲੀਜ਼ ਹੋਈਆਂ ਉਹਦੇ ਨਾਲ ਉਹਨਾਂ ਨੂੰ ਅਵੇਅਰਨੈਸ ਮਿਲੀ ਤੇ ਜਦ ਉਹ ਵੀ ਰਿਪੋਰਟ ਕਰਨ ਲੱਗੇ ਤਾਂ ਨੈਚੁਰਲੀ ਉਹਨਾਂ ਨੇ ਜਿਹੜੇ ਇੰਡੀਆ ਦੇ ਮੇਨ ਨੈਸ਼ਨਲ ਆਊਟਲੈਟਸ ਨੇ ਮੀਡੀਆ ਦੇ ਉਹਨਾਂ 'ਤੇ ਰਿਲਾਈ ਕੀਤਾ ਇਨਫੋਰਮੇਸ਼ਨ ਵਾਸਤੇ ਤੇ ਉਹਨਾਂ ਦੀ ਵੀ ਜਿਹੜੀ ਇਨਫੋਰਮੇਸ਼ਨ ਸੀ ਇਟ ਵਾਜ਼ ਅ ਬਿਟ skewed ਐਂਡ ਉਸ ਤੋਂ ਬਾਅਦ 'ਚੋਂ ਅਸੀਂ ਜਦ ਉਹਨਾਂ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਹੋਰ ਜਿਹੜੇ ਯੰਗ ਜਨਰੇਸ਼ਨ ਦੇ ਬੱਚੇ ਨੇ ਉਹ ਜਾ ਕੇ ਉਹਨਾਂ ਨੂੰ ਚਿੱਠੀਆਂ ਲਿਖੀਆਂ ਵੀ ਦਿਸ ਇਜ਼ ਵਾਟਸ ਐਕਚੁਅਲੀ ਹੈਪਨਿੰਗ ਤੇ ਉਦੋਂ ਬਾਅਦ 'ਚੋਂ ਅਸੀਂ ਦੇਖਿਆ ਵੀ there was a huge shift in media and a huge shift in dialogue ਤੇ ਉੱਥੋਂ ਉਹਨਾਂ ਨੇ realize ਕੀਤਾ ਵੀ what the problem actually is and what's being done about it. Definitely. So how do these protests suggest about India's stance in the world's largest democracy, going forward? How do we reflect on this as youth here, as what it means to be a democracy? I think the number one thing to point out in this is our Prime Minister Justin Trudeau's statement. So ਸਾਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਜਦ Prime Minister Justin Trudeau ਨੇ ਕਿਸਾਨਾਂ ਦੇ ਹੱਕ ਦੇ ਵਿੱਚ ਦੱਸਿਆ ਕਿ peaceful protest democratic country ਦਾ ਇੱਕ right ਨੇ. So I think at an international scale ਇੰਡੀਆ ਦੀ ਸੱਚਾਈ ਮੂਹਰੇ ਆ ਰਹੀ ਹੈ ਵੀ ਉਹ ਗਵਰਨਮੈਂਟ ਕਿਵੇਂ oppress ਕਰ ਰਹੀ ਹੈ. So that is a very good thing for farmers and for citizens there. And I think ਦੂਜੀ ਗੱਲ ਵੀ ਹੈਗੀ ਵੀ we're minorities, right? ਕੈਨੇਡਾ 'ਚ ਵੀ ਆ ਕੇ minority ਆ, ਇੰਡੀਆ 'ਚ ਵੀ ਆਪਾਂ minority 2%. ਜਿਹੜਾ ਕੁਛ ਹੋਇਆ it's shaken the world, right? But there are challenges that come with being a minority. ਆਪਾਂ ਜੇ ਕਸ਼ਮੀਰ ਨੂੰ ਦੇਖੀਏ ਪਿਛਲੇ ਸਾਲ, Article 370 was revoked. And same thing, like India's government comes in and their human rights were violated in a way, right? So it's these things that there's repetition throughout history that we're seeing, right? So that's also why there is concern. Because and we're not sure exactly where this is going to go. ਤੁਹਾਡੀ ਗੱਲ ਇਹ ਬਿਲਕੁਲ ਠੀਕ ਆ. ਮਾਈਨੋਰਿਟੀ ਨੂੰ ਸਪਰੈਸ ਕਰਨਾ ਬਹੁਤ ਸੌਖਾ, ਸਪੈਸ਼ਲੀ ਜੇ ਉਹ ਮਾਈਨੋਰਿਟੀ ਸਾਰੀ ਇੱਕ ਕੰਟਰੀ ਦੇ ਵਿੱਚ ਹੀ ਆ. ਆਪਣਾ ਸਟਰੋਂਗ ਪੁਆਇੰਟ ਇਹ ਆ ਕਿ ਜਿਹੜੀ ਆਪਾਂ ਮਾਈਨੋਰਿਟੀ ਤਾਂ ਹੈਗੇ ਆ ਪਰ ਆਪਾਂ ਵੱਖ-ਵੱਖ ਦੇਸ਼ਾਂ ਦੇ ਵਿੱਚ ਸਪਰੈਡ ਆਊਟ ਹੋਏ ਆ. ਸੋ ਜੇ ਇੱਕ ਕੰਟਰੀ ਆਪਣੀ ਗੱਲ ਨਹੀਂ ਸੁਣ ਰਹੀ ਤਾਂ ਆਪਣੇ ਕੋਲ ਹੋਰ ਬਹੁਤ ministers and prime ministers ਨੇ ਜੋ ਕਿ ਆਪਣੀ ਗੱਲ ਸੁਣਦੇ ਆ ਤੇ ਆਪਣੀ ਗੱਲ ਸਮਝਦੇ ਆ and they reside with us on these issues. And I think another thing is using ਜਿਹੜੇ ਆਪਣੇ platform of social media to educate people about what is happening, why it matters to you. It's your friends, it's your co-workers, it's local businesses, it's political figures, telling them that this is what's happening and here's why it matters. Ek meri friend of the university lectures ਸਾਰਿਆਂ ਨੂੰ ਦੱਸਦਾ ਵੀ ਆ ਇੰਡੀਆ 'ਚ ਹੋਈ ਜਾਂਦਾ and everybody was like, wow, I didn't know. ਪਤਾ ਨਹੀਂ ਸੀ. So it's like use your voice, use your phones, and even for like ਜਿਹੜੇ ਇੰਡੀਆ ਤੋਂ ਇੱਥੇ student out there, right? Don't forget your roots as well and how you can help your folks back home, right? So do you want to add anything about that? Like ਜਿਵੇਂ ਇੱਥੇ like ਬਹੁਤ resource ਆਨੇ like lawyer on the number ਜਿੱਥੇ ਖਾਲਸਾ ਏਡ ਦੇ ਟੈਂਟ like sanitary items ਕਿੱਥੋਂ ਮਿਲਦੀਆਂ ਨੇ, right? like ਆਪਾਂ ਆਪਣੇ own circles ਵਿੱਚ like reblock ਕਰੀ ਜਾਂਦੇ ਆ, repost ਕਰੀ ਜਾਂਦੇ ਆ, right? ਪਰ ਭੁੱਲ ਜਾਂਦੇ ਆ ਕਿ ਆਪਾਂ like back home ਜਿਹੜੇ actually ਪ੍ਰੋਟੈਸਟਾਂ ਵਿੱਚ ਬੈਠੇ ਆ, ਜਿਹੜੇ ਸਾਡੇ ਪਿੰਡਾਂ 'ਚ ਬੈਠੇ ਆ, ਉਹਨਾਂ ਨੂੰ ਵੀ information ਭੇਜਣੀ ਚਾਹੀਦੀ ਆ, right?
ਕੀ ਪਤਾ ਉਹਨਾਂ ਕੋਲ ਇੰਸਟਾਗ੍ਰਾਮ ਨਾ ਹੋਵੇ ਸੋ ਲਾਈਕ ਸਾਨੂੰ ਤਾਂ ਪਤਾ ਸਾਡੀਆਂ ਸਾਰੀਆਂ ਮੰਮੀਆਂ WhatsApp ਤੇ ਸਾਰਾ ਕੁਝ ਭੇਜਦੀਆਂ ਹੁੰਦੀਆਂ ਨੇ ਰਾਈਟ ਸੋ ਲਾਈਕ ਅਗੇਨ ਲਾਈਕ ਆਪਣੀ ਮਮ ਨੂੰ ਕਹਿ ਦਿਓ ਕਿ ਆ ਮਾਸੀ ਮਾਮੇ ਤਾਏ ਨੂੰ ਭੇਜ ਦਿਓ ਰਾਈਟ ਲਾਈਕ ਜੇ ਲਾਇਰ ਦੀ ਲੋੜ ਪਈ ਜੇ ਉਹਨਾਂ ਨੂੰ ਨਹੀਂ ਲੋੜ ਹੈਗੀ ਹੋ ਸਕਦਾ ਕਿ ਲਾਈਕ ਪਿੰਡ ਵਿੱਚੋਂ ਕੋਈ ਗਿਆ ਹੋਵੇ ਦਿਲ ਦੀ ਉਹਨੂੰ ਲੋੜ ਪੈ ਜਾਵੇ ਆਈ ਥਿੰਕ ਵੱਡੀ ਚੀਜ਼ ਇਹਦੇ ਵਿੱਚ ਇਹ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਜਾਂ ਸਿੱਖ ਬੈਠੇ ਆ ਉਹ ਸ਼ਾਇਦ ਇਸ ਟਾਈਮ 'ਤੇ ਇਹ ਪੁੱਛ ਰਹੇ ਆ ਕਿ ਅਸੀਂ ਕਿਸਾਨਾਂ ਦੀ ਕਿਵੇਂ ਮਦਦ ਕਰ ਸਕਦੇ ਹਾਂ ਅਤੇ ਮਦਦ ਕਰਨ ਦੇ ਬਹੁਤ ਤਰੀਕੇ ਨੇ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਖਾਲਸਾ ਏਡ ਨੇ ਡੋਨੇਸ਼ਨਸ ਦੇਣੀਆਂ ਬੰਦ ਕਰਤੀਆਂ ਕਿਉਂਕਿ ਉਹਨਾਂ ਨੂੰ ਸਰਪਲਸ ਹੋ ਗਿਆ ਸੀ ਡੋਨੇਸ਼ਨਸ ਦਾ ਪਰ ਹਜੇ ਵੀ ਬਹੁਤ ਇਹੋ ਜਿਹੇ ਫੈਮਲੀਜ਼ ਨੇ ਜਿਨ੍ਹਾਂ ਦੇ ਉੱਤੇ ਕਰਜ਼ੇ ਨੇ ਸੋ ਇਹ ਪ੍ਰੋਟੈਸਟ ਤੋਂ ਬਾਅਦ ਚੋਂ ਆਪਾਂ ਉਹਨਾਂ ਦੀ ਕਿਵੇਂ ਮਦਦ ਕਰਨੀ ਆ ਬਿਕਾਜ਼ ਦੋਜ਼ ਆਰ ਦ ਪੀਪਲ ਦੈਟ ਆਰ ਐਕਚੁਅਲੀ ਸਫਰਿੰਗ ਫਰਮ ਦਿਸ ਸੋ ਐਂਡ ਸਮਟਾਈਮਸ ਉਹ ਇੰਨਾ ਸਿੰਪਲ ਹੁੰਦਾ ਕਿ ਤੁਸੀਂ ਆਪਦੇ ਘਰੇ ਫੋਨ ਕਰੋ ਇੰਡੀਆ ਦੇ ਵਿੱਚ ਆਪਦੇ ਪਿੰਡ ਦੇ ਵਿੱਚ ਹਾਲਾਤ ਪੁੱਛੋ ਵੀ ਕੋਈ ਇਹੋ ਜਿਹੀ ਫੈਮਿਲੀ ਹੈਗੀ ਆ ਜਿਹਨੂੰ ਸਪੋਰਟ ਦੀ ਲੋੜ ਆ ਜਾਂ ਆਪਦੇ ਪਿੰਡ 'ਚ ਨਹੀਂ ਜਾਂ ਜਿਹੜੇ ਨੇੜਲੇ ਪਿੰਡ ਨੇ ਉਹਨਾਂ ਬਾਰੇ ਪੁੱਛੋ ਵੀ ਉਹਨਾਂ ਵਿੱਚ ਕੋਈ ਇਹੋ ਜਿਹੀ ਫੈਮਿਲੀ ਹੈਗੀ ਆ ਜਿਨ੍ਹਾਂ ਨੂੰ ਲੋਨ ਕਰਕੇ ਪੈਸਿਆਂ ਦੀ ਲੋੜ ਹੈ ਅਤੇ ਉਹਨਾਂ ਦੀ ਤੁਸੀਂ ਹੈਲਪ ਕਰ ਸਕਦੇ ਹੋ ਸੋ it extends beyond this protest is what we're trying to get out there ਵੀ ਇਹ ਪ੍ਰੋਟੈਸਟ ਤੋਂ ਬਾਅਦ ਇਹ ਨਹੀਂ ਹੈਗਾ ਵੀ ਸਾਰਿਆਂ ਦੀ ਜਿਹੜੀ ਫਾਈਨੈਂਸ਼ੀਅਲ ਇਸ਼ੂਜ਼ ਨੇ ਕਿਸਾਨੀ ਕਾਰਨ ਉਹ ਸਾਰੇ ਫਿਕਸ ਹੋ ਜਾਣਗੇ we need to continue this so that we can continue helping these people of course and you talked about the families that are impacted for so long. We're very privileged people to be here. And the least that we can do is find a way, to help people back in India as well. So research that keep us foundations hanging directly to these families. Do you want to talk more about the resources there? Yeah. So sab to pehla hai Your Seva, UK which based organization hai. They directly like families nu sponsor kar diya jina they like again mostly ਜਿੰਨੇ ਵੀ farmers ਹੈਗੇ ਆ ਉਹਨਾਂ ਕੋਲੇ 3 ਏਕੜ ਤੋਂ ਘੱਟ ਜ਼ਮੀਨ ਆ ਪੰਜਾਬ ਵਿੱਚ mostly ਇੰਡੀਆ ਵਿੱਚ ਵੀ ਸੋ ਉਹ families ਨੂੰ sponsor ਕਰਦੇ ਆ ਅਤੇ ਉਹਨਾਂ ਨੂੰ ਪੈਸੇ ਭੇਜਦੇ ਆ ਅਤੇ ਲਾਈਕ ਜੇ ਉਹਨਾਂ ਦੇ ਘਰ ਲਾਈਕ ਉਹਨਾਂ ਦੀਆਂ ਕੋਠੀਆਂ ਠੀਕ ਕਰਨ ਲਈ ਉਹ ਵੀ ਠੀਕ ਕਰਦੇ ਆ ਅਤੇ ਫਿਰ ਉਹਦੇ ਤੋਂ ਬਾਅਦ ਹੈਗੀ ਆ ਸਹਾਇਤਾ ਫਾਊਂਡੇਸ਼ਨ Do you want to talk about that? Yeah, ਸਹਾਇਤਾ ਫਾਊਂਡੇਸ਼ਨ ਦਾ ਐਕਚੁਅਲੀ ਮੈਨੂੰ ਜਿਹੜੇ ਆਪਣੇ NDP ਦੇ ਲੀਡਰ ਜਗਮੀਤ ਸਿੰਘ ਨੇ ਉਹਨਾਂ ਦੀ ਵਾਈਫ ਦੀ ਇੰਸਟਾਗ੍ਰਾਮ ਤੋਂ ਪਤਾ ਲੱਗਿਆ ਸੋ ਜਿਹੜੀ ਸਹਾਇਤਾ ਫਾਊਂਡੇਸ਼ਨ ਆ ਉਹ ਵੀ ਕਿਸਾਨਾਂ ਦੀਆਂ ਫੈਮਲੀਆਂ ਦੀ ਮਦਦ ਕਰਦੀ ਆ ਅਤੇ ਉਹ ਵੀ ਜੇ ਕਿਸੇ ਦੇ ਸਿਰ 'ਤੇ ਕਰਜ਼ਾ ਉਹ ਲੋਨ 'ਤੇ ਹੈਲਪ ਕਰਦੇ ਆ ਸੋ ਦਸੰਬਰ 15 ਤੱਕ ਉਹਨਾਂ ਨੇ 15,000 ਯਾਨੀ ਕਿ $15,000 ਤੱਕ ਡੋਨੇਸ਼ਨਸ ਮੈਚ ਕਰਨੀਆਂ ਨੇ ਸੋ ਜੇ ਤੁਸੀਂ ਉੱਥੇ ਡੋਨੇਸ਼ਨ ਦੇਣਾ ਚਾਹੁੰਦੇ ਹੋ ਤਾਂ that's a very good foundation to be giving to ਕਿਉਂਕਿ ਉਹਨਾਂ ਨੇ ਉਹ ਅਮਾਊਂਟ ਮੈਚ ਕਰਕੇ ਕਿਸਾਨਾਂ ਦੀ ਹੈਲਪ ਕਰਨੀ ਆ ਅਤੇ ਫਿਰ ਸਹਾਇਤਾ ਤੋਂ ਬਾਅਦ ਹੈਗੀ ਆ United 6 ਅਤੇ ਉਹ ਹੁਣ ਜਿਹੜੇ ਦਿੱਲੀ ਪ੍ਰੋਟੈਸਟ ਚੱਲਦੇ ਆ ਉਹ ਐਕਟਿਵਲੀ ਉੱਥੇ ਔਨ ਸਾਈਟ ਡਾਕਟਰਾਂ ਦੀ ਹੈਲਪ ਕਰਦੇ ਆ ਸੋ ਉਹਨਾਂ ਨੂੰ ਲਾਈਕ ਪਰਸਨਲ ਪ੍ਰੋਟੈਕਸ਼ਨ ਇਕੁਇਪਮੈਂਟ ਚਾਹੀਦੀ ਆ ਲਾਈਕ ਸਾਰਿਆਂ ਨੂੰ ਪਤਾ ਕਿ ਕੋਵਿਡ ਚੱਲਦੀ ਆ ਹੁਣ ਰਾਈਟ ਸੋ ਉਹਦੇ ਲਈ ਵੀ ਸੇਫਟੀ ਚਾਹੀਦੀ ਆ ਜਿਹੜੇ ਪ੍ਰੋਟੈਸਟਰ ਨੇ ਜਿਹਨਾਂ ਕੋਲ ਘਰੇ ਲਾਈਕ ਡਾਕਟਰ ਦੀ ਹੈਲਪ ਨਹੀਂ ਮਿਲੀ ਉਹ ਬਹੁਤ ਉਹੀ ਮੈਡੀਕਲ ਰਿਸੋਰਸਿਸ ਨੂੰ ਹੁਣ ਲਾਈਕ ਐਕਸੈਸ ਕਰਨ ਲੱਗੇ ਹੋਇਆ ਸੋ ਜੇ United 6 ਨੂੰ ਲਾਈਕ ਤੁਸੀਂ ਡੋਨੇਟ ਕਰੋਗੇ ਡਾਇਰੈਕਟਲੀ ਤੁਸੀਂ ਪ੍ਰੋਟੈਸਟਰਸ ਦੀ ਹੈਲਪ ਕਰੋਗੇ Exactly. And also ਆਪਾਂ social media ਦੀ ਤਾਂ ਗੱਲ ਕਰ ਲਈ but I think I want to point one thing out ਕਿ ਜਦ ਆਪਾਂ social media ਤੇ information share ਕਰਦੇ ਹਾਂ ਤਾਂ please ਇਹ ਜ਼ਰੂਰ ਦੇਖੋ ਵੀ ਜਿਹੜੀ ਤੁਸੀਂ information share ਕਰਦੇ ਹੋ ਉਹ ਅਸਲੀ real information ਆ ਕਿਉਂਕਿ ਹੁਣ ਬਹੁਤ ਵਾਰੀ ਇਹ ਹੋਇਆ ਕਿ videos ਇਹੋ ਜਿਹੀਆਂ ਆਈਆਂ ਸੀ ਕਿ ਆਰਮੀ ਇਕੱਠੀ ਹੋਣ ਲੱਗ ਗਈ ਜਾਂ ਜਿਹੜੇ ਟੈਂਕਸ ਨੇ ਉਹ ਟ੍ਰੇਨ ਰਾਹੀਂ ਦਿੱਲੀ ਨੂੰ ਪਹੁੰਚਾ ਰਹੇ ਆ ਸੋ ਉਹਦੇ ਨਾਲ ਜਿਹੜੇ ਕਿਸਾਨ ਜੋ ਪ੍ਰੋਟੈਸਟ ਦੇ ਵਿੱਚ ਨੇ ਉਹ ਬਹੁਤ ਘਬਰਾ ਜਾਂਦੇ ਆ ਕਿਉਂਕਿ ਉਹ ਬਾਹਰਲੇ ਜਿੱਥੇ ਉਹ ਆਰਮੀ ਪੋਸਟਡ ਆ ਉਹ ਹਜੇ ਉਹ ਦੇਖ ਨਹੀਂ ਸਕਦੇ ਰਾਈਟ ਬਿਕਾਜ਼ ਉਹ ਇਨਸਾਈਡ ਨੇ ਸੋ ਉਹ ਘਬਰਾਹਟ ਨਾਲ they're getting sick and a lot of them ਉਹ ਇਹ ਵੀ ਡਰ ਆ ਵੀ ਉਹ ਜੇ ਜ਼ਿਆਦਾ ਘਬਰਾ ਗਏ in case they do something wrong ਵੀ ਉਹ violent ਹੋ ਗਏ so make sure ਕਿ ਤੁਸੀਂ ਜਿਹੜੀਆਂ ਚੀਜ਼ਾਂ ਰੀਪੋਸਟ ਕਰਦੇ ਹੋ ਜਾਂ ਸ਼ੇਅਰ ਕਰਦੇ ਹੋ is accurate information ਕਿਉਂਕਿ ਜਿਵੇਂ ਮੈਂ ਕਿਹਾ ਜਿਹੜੇ ਪ੍ਰੋਟੈਸਟਰਸ ਉੱਥੇ ਵੀ ਨੇ ਕਿਸਾਨ ਉੱਥੇ ਵੀ ਨੇ ਉਹ ਵੀ ਕਈ ਵਾਰੀ ਇਹ ਵੀਡੀਓਜ਼ ਦੇਖਦੇ ਆ ਅਤੇ ਉਹ ਵੀ ਘਬਰਾ ਜਾਂਦੇ ਆ ਵੀ ਸ਼ਾਇਦ ਸੱਚੀ ਇਹ ਟੈਂਕਸ ਲੈ ਕੇ ਆ ਰਹੇ ਆ moreover ਜਿਹੜੇ ਪ੍ਰੋਟੈਸਟਰਸ ਨੇ ਉਹ
ਬੈਕ ਐਂਡ ਫੋਰਥ ਜਾ ਰਹੇ ਆ ਸੋ ਕਈ ਜਿਹੜੇ ਵਾਪਸ ਆ ਜਾਂਦੇ ਆ ਤਾਂ ਹੋਰ ਚਲੇ ਜਾਂਦੇ ਆ ਸੋ ਬੈਕ ਐਂਡ ਫੋਰਥ ਜਾ ਰਹੇ ਆ ਹੁਣ ਜੇ ਕੋਈ ਇਹੋ ਜਿਹੀ ਵੀਡੀਓ ਆਉਂਦੀ ਆ ਬਾਹਰ ਕਿ ਯੂ نو ਆਰਮੀ ਹੁਣ ਉੱਥੇ ਸਟੇਸ਼ਨਡ ਆ or whatever ਕੌਣ you know they'll be more afraid to go ਜਿਵੇਂ so please be very careful ਵੀ ਤੁਸੀਂ ਕੀ ਪੋਸਟ ਕਰਦੇ ਹੋ ਤੇ ਕੀ ਸ਼ੇਅਰ ਕਰਦੇ ਹੋ ਤੇ always make sure ਕਰੋ ਕਿ ਜਿਹੜਾ ਤੁਸੀਂ ਪੋਸਟ ਕਰ ਰਹੇ ਹੋ ਉਹ ਟਰਸਟਡ ਰਿਸੋਰਸਿਸ ਤੋਂ ਆ ਰਿਹਾ because misinformation it ਬਹੁਤ ਵੱਡੀ ਚੀਜ਼ ਹੈ ਵੀ ਆਪਾਂ ਸੋਚਣ ਲੱਗ ਜਾਂਦੇ something that's not true right so check your sources check where you're reading this information from Google it even like because to confirm with news outlets that it's true right so and just be aware of all the different information that you're getting definitely Yeah and ਬਾਹਰਲੇ protesters ਬਾਰੇ ਵੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ we know that we're in the middle of a global pandemic COVID-19 ਚੱਲ ਰਿਹਾ ਰੋਜ਼ ਨੰਬਰਸ ਆਪਾਂ ਦੇਖਦੇ ਆ ਵੱਧ ਰਹੇ ਨੇ ਸੋ ਜਦ ਵੀ ਤੁਸੀਂ ਪ੍ਰੋਟੈਸਟ ਤੇ ਜਾਣਾ ਪਲੀਜ਼ ਮੇਕ ਸ਼ੋਰ ਵੀ ਤੁਸੀਂ ਮਾਸਕ ਲਾ ਕੇ ਜਾ ਰਹੇ ਹੋ ਤੇ ਸੋਸ਼ਲ ਡਿਸਟੈਂਸਿੰਗ ਤੁਸੀਂ ਬਣਾ ਕੇ ਰੱਖੋ preferred ਇਹੀ ਹੈ ਕਿ ਤੁਸੀਂ ਜਦ ਜਾਣਾ ਤਾਂ ਤੁਸੀਂ ਰੈਲੀਜ਼ ਦੇ ਵਿੱਚ ਪਾਰਟਿਸਿਪੇਟ ਕਰੋ ਨਾ ਕਿ ਪ੍ਰੋਟੈਸਟ ਦੇ ਵਿੱਚ ਸੋ ਦੀ ਕਾਰ ਦੇ ਵਿੱਚ ਜਾਓ you know and ਉਹਦੇ ਵਿੱਚ ਤੁਸੀਂ ਬੈਠ ਕੇ ਆਪਦਾ you know show your voice but please maintain distance and follow all the COVID-19 guidelines ਕਿਉਂਕਿ ਇਸ ਟਾਈਮ ਤੇ ਬਹੁਤ ਹੀ ਜ਼ਰੂਰੀ ਹੈ even ਜਿਹੜੇ ਇੰਡੀਆ ਦੇ ਵਿੱਚ ਕਿਸਾਨ ਨੇ ਉਹਨਾਂ ਲਈ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਾਂ ਸਾਰੇ ਸਿਹਤਮੰਦ ਰਹੀਏ because we are supporting them whether that's financially or showing the government that we are watching so ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਸਾਰੇ ਸਿਹਤਮੰਦ ਰਹੀਏ ਇਸ ਕਰਕੇ COVID-19 protocols ਜ਼ਰੂਰ please follow ਕਰੋ ਤੇ ਮਨ ਵਿੱਚ ਰੱਖੋ ਤੁਸੀਂ ਕਾਹਤੋਂ ਜਾ ਰਹੇ ਹੋ ਉੱਥੇ Remember the root of the idea that why you're going to these rallies because there's a cause behind it and there's a very big movement behind it and it's making history in the world that we're becoming aware of but people all across the world are becoming aware of so we need to support we need to do it respectfully we need to do it peacefully and remember the true root of why you are protesting and going to these rallies Yeah, for sure. ਹੁਣ ਜਿਵੇਂ ਆਪਾਂ ਕਈ ਥਾਵਾਂ ਤੇ ਦੇਖਿਆ ਸੀਗਾ ਵੀ ਕਿਸੇ ਨੇ you know ਟਰੱਕ ਡਾਇਗਨਲ ਕਰਕੇ ਟ੍ਰੈਫਿਕ ਬਲੌਕ ਕਰਤਾ ਸੋ ਤੁਸੀਂ ਇਹ ਸੋਚੋ ਵੀ ਤੁਹਾਡੇ ਉਹ ਐਕਸ਼ਨ ਦੇ ਨਾਲ ਕਿਸਾਨਾਂ ਦਾ ਕੀ ਫਾਇਦਾ ਹੁੰਦਾ it doesn't affect them like you know not in a positive way at all if anything it has a negative effect ਕਿਉਂਕਿ ਉਹ ਸ਼ੋ ਹੁੰਦਾ ਵੀ you know people might say we're violent because we're trying to stop people from moving in traffic so please ਜਿਹੜੇ ਤੁਸੀਂ protest and rallies ਦੇ ਵਿੱਚ participate ਕਰਨਾ please be kind to one another and please practice patience and how to move ਦੇ ਨਾਲ ਤੁਸੀਂ ਇਹ ਸੋਚੋ ਵੀ ਇਹ ਤੁਸੀਂ ਕਿਸਾਨਾਂ ਦੀ ਕਿਵੇਂ ਮਦਦ ਕਰ ਸਕਦੇ ਹੋ and ਜਦੋਂ ਆਪਾਂ social media ਤੇ post ਕਰਦੇ ਹਾਂ you know it's always footage of rallies a lot of it but make sure to kind of tell people what your concern is with this and why it matters too because ਆਪਾਂ ਜਿਵੇਂ audience ਨੂੰ ਦਿਖਾਈ ਜਾਂਦੇ ਕੱਲੀਆਂ ਬਸ ਗੱਡੀਆਂ and flags it's great it's a big movement but people need to understand the context ਵੀ ਆਪਾਂ ਕਾਹਤੋਂ ਕਰ ਰਹੇ ਹਾਂ ਫਿਰ ਦੱਸਣਾ ਪੈਂਦਾ ਆਪਾਂ ਨੂੰ ਉਹ ਵੀ ਮੈਂ ਇੱਕ ਇਹ ਵੀ ਗੱਲ ਕਰਨਾ ਚਾਹੁੰਦੀ ਹਾਂ ਕਿ ਹੁਣ ਸਾਨੂੰ ਦੇਖਣ ਨੂੰ ਮਿਲਿਆ ਕਿ ਜਿਹੜੇ ਬਿਲਸ ਦੇ ਨਾਲ ਕਈ ਸੈਲੇਬ੍ਰਿਟੀਜ਼ ਵੀ ਖੜੇ ਆ ਤੇ ਉਹ ਇਹੋ ਜਿਹੀਆਂ ਗੱਲਾਂ ਕਹਿ ਕੇ ਗਏ ਆ ਵੀ ਕੈਨੇਡੀਅਨਸ ਨੂੰ ਇਹਦੇ ਨਾਲ ਕੀ ਇਫੈਕਟ ਹੁੰਦਾ ਯੂ ਨੋ ਵਾਈ ਆਰ ਯੂ ਟਾਕਿੰਗ ਵੀ ਤੁਸੀਂ ਤਾਂ ਬਾਹਰ ਜਾ ਕੇ ਬਹਿ ਗਏ ਕਿਉਂਕਿ ਤੁਹਾਨੂੰ ਲਾਈਕ ਯੂ ਨੋ ਫਾਰਮਿੰਗ ਦੇ ਵਿੱਚੋਂ ਪੈਸਾ ਨਹੀਂ ਆਉਂਦਾ ਸੀ ਤਾਂ ਤੁਸੀਂ ਬਾਹਰ ਜਾ ਕੇ ਬਹਿ ਗਏ ਤੇ ਹੁਣ ਤੁਹਾਨੂੰ ਬੋਲਣ ਦਾ ਕੀ ਹੱਕ ਆ ਸੋ ਫਰਸਟ ਆਫ ਆਲ ਸਾਡੀਆਂ ਹਜੇ ਵੀ ਉੱਥੇ ਜ਼ਮੀਨਾਂ ਨੇ ਸਾਡੇ ਹਜੇ ਵੀ ਉੱਥੇ ਫੈਮਿਲੀ ਆ ਤੇ ਉਹਨਾਂ ਨੂੰ ਇਹ ਡਾਇਰੈਕਟਲੀ ਅਫੈਕਟ ਕਰਦਾ ਐਂਡ ਦੈਟਸ ਵਾਈ ਇਹ ਸਾਨੂੰ ਵੀ ਅਫੈਕਟ ਕਰਦਾ ਦੂਜੀ ਗੱਲ ਇਹ ਆ ਜਿਹੜੀ ਪੰਜਾਬ ਦੀ ਟੋਟਲ ਲੈਂਡ ਆ ਉਹ ਸਿਰਫ ਇੰਡੀਆ ਦਾ 1.15% ਆ ਐਂਡ ਪੰਜਾਬ is responsible for making 22% or producing 22% of wheat in India. So 1% land area, 22% kanak banaunda jo ke pure India de vich jandi hai. So that's a huge number and all of India relies on Punjab's produce to eat.
So ਕਿਸਾਨੀ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਇਸ ਵਿਰਾਸਤ ਆ ਆਪਣੀ, right? So it's very important for us to protect it. Yeah, even ਇੱਥੇ ਆ ਕੇ, you know, there's a lot of families ਜਿਹਨਾਂ ਕੋਲ farm ਆ, we come up ਇੱਥੇ ਆ ਕੇ continue ਕੀਤਾ, right? So that's part of your identity, it's part of who you are, and pay respect to it, pay tribute to it, because you can't forget those roots. Yeah, for sure. Another important thing is I feel that a lot of people need to educate themselves on what the bills actually are. We ho bills ki ne te ho ਕੀ ਚੇਂਜਸ ਲਿਆਉਣਗੇ, ਸੋ ਉਹ ਚੀਜ਼ਾਂ ਦੇ ਬਾਰੇ ਤੁਸੀਂ ਜ਼ਰੂਰ ਆਪਦੇ ਆਪ ਨੂੰ ਐਜੂਕੇਟ ਕਰੋ। ਅਸੀਂ ਅੱਜ ਹੀ ਦੇਖਿਆ ਕਿ ਵਰਲਡ ਬੈਂਕ ਦੇ ਜਿਹੜੇ ਸੀਨੀਅਰ ਇਕਨੋਮਿਸਟ ਸੀਗੇ, ਕੌਸ਼ਿਕ ਬਾਸੂ, ਜੋ ਕਿ ਆਲਸੋ ਇੰਡੀਆ ਦੇ ਸੀਗੇ, ਸੋ ਉਹ ਵਰਲਡ ਬੈਂਕ ਦੇ ਵਿੱਚ ਕੰਮ ਕਰਦੇ ਸੀ, ਹੁਣ ਉਹ ਰਿਟਾਇਰ ਹੋ ਗਿਆ, ਪਰ ਉਹ ਇਕੋਨਮੀ ਦੇ ਕੋਰਨੈਲ ਯੂਨੀਵਰਸਿਟੀ, ਜੋ ਕਿ ਬਹੁਤ ਪ੍ਰੈਸਟੀਜੀਅਸ ਅਤੇ ਪ੍ਰਸਿੱਧ ਯੂਨੀਵਰਸਿਟੀ ਹੈ USA ਦੇ ਵਿੱਚ, ਉਹਦੇ ਵਿੱਚ ਇਕਨੋਮਿਕਸ ਦੇ ਪ੍ਰੋਫੈਸਰ ਨੇ। ਉਹਨਾਂ ਨੇ ਅੱਜ ਟਵੀਟ ਕਰਕੇ ਦੱਸਿਆ ਕਿ ਮੈਨੂੰ ਹੁਣੇ ਚਾਂਸ ਮਿਲਿਆ ਵੀ ਮੈਂ ਜਿਹੜੇ ਇੰਡੀਆ ਦੇ ਵਿੱਚ ਫਾਰਮਰਸ ਖਿਲਾਫ ਬਿੱਲ ਪਾਸ ਹੋਇਆ, ਉਹ ਪੜ੍ਹਨ ਦਾ ਮੈਨੂੰ ਹੁਣੇ ਚਾਂਸ ਲੱਗਿਆ, ਅਤੇ ਮੈਨੂੰ ਇਹ ਸਪਸ਼ਟ ਹੋ ਗਿਆ ਕਿ ਇਹ ਜਿਹੜੇ ਬਿੱਲ ਨੇ ਉਹ ਵਾਕਈ ਕਿਸਾਨਾਂ ਦੇ ਖਿਲਾਫ ਨੇ। ਸੋ ਜਿਹੜੇ ਵਰਲਡ ਬੈਂਕ ਦਾ ਜਿਹੜਾ ਹੈਗਾ past chief officer, ਉਹ ਇਹ ਗੱਲ ਦੱਸ ਸਕਦਾ। So I think it has a huge impact, and everyone should educate themselves on what it's actually going to do to these Kisans. Because many times people just join the movement because it's happening. Majority of people ਸਾਰੇ ਕਰੀ ਜਾਂਦੇ, ਮੈਂ ਵੀ ਨਾਲ ਲੱਗ ਜਾ, ਮੋਢੇ ਤੇ ਮੋਢੇ ਖੜੀਏ, ਚੱਲ ਕਰੀਏ। But at the end of it, you need to read. Even if you think you know much about it, always go back, ਪੜ੍ਹੋ ਵੀ ਅਸੀਂ ਹੋਰ ਕੀ ਕੰਟਰੀਬਿਊਟ ਕਰ ਸਕਦੇ ਹਾਂ, ਇਸ਼ੂ ਕਿੱਥੇ ਆ। And then when I reflect upon what's happening in India, one of the biggest words is dialogue. Exactly. Dialogue, right? Communication. ਉਹ ਹੈਗੀ ਹੈ ਕਿਸਾਨਾਂ ਦੀ dialogue with the government, if they had that chance to communicate, which is why they're there. It's the dialogue. ਆਪਾਂ ਇੱਥੇ ਬਾਹਰਲੀ ਕੰਟਰੀਆਂ 'ਚ ਵੀ ਸਾਡਾ dialogue ਹੈਗਾ, ਵੀ ਸਾਰਿਆਂ ਨੂੰ ਦੱਸਣਾ ਵੀ ਕੀ ਹੋਈ ਜਾਂਦਾ, ਕਾਹਤੋਂ ਅਸੀਂ ਇੰਨੀ ਕੇਅਰ ਕੀਤੀ ਹੈ, and why we want to help, continue to help. So when you're giving that dialogue, it needs to be backed by evidence. It needs to be backed by, what's happening and why other people should be caring. And it needs to be accurate. When you're just we're going to these rallies, we're doing all these things, people don't always understand. So that's why it's important to educate yourself and then put that out into the world. ਜੇ ਤੁਹਾਨੂੰ ਕੋਈ ਆ ਕੇ ਕੁਐਸਚਨ ਪੁੱਛਦਾ ਇਹ ਬਿਲਸ ਦੇ ਬਾਰੇ ਵੀ ਤੁਸੀਂ ਕਿਉਂ ਖੜੇ ਹੋ, you should be able to answer that question. So it's very, very important, like Manit said, to educate yourselves on what's actually happening and what that means for Kisans. ਅਤੇ ਇੱਕ ਹੋਰ ਵੀ ਗੱਲ ਮੈਂ ਕਰਨਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਮੈਂ ਵੀਡੀਓਜ਼ ਇਹ ਦੇਖੇ ਜਿਹੜੇ ਸਪੋਰਟ ਕਰਦੇ ਇਹ ਬਿਲਸ ਦੇ ਵਿੱਚ, ਉਹ ਐਂ ਕਹਿੰਦੇ ਸੀ ਕਿ ਪੰਜਾਬ ਦੀ ਜਿਹੜੀ ਯੂਥ ਆ ਉਹ ਅਨਐਜੂਕੇਟਿਡ ਆ, ਸੋ ਦੇਅਰਫੋਰ ਉਹ ਸਿਰਫ ਕਿਸਾਨੀ ਕਰ ਸਕਦੇ ਆ। ਮੈਂ ਕੱਲ੍ਹ ਹੀ ਪੜ੍ਹਿਆ ਜਿਹੜੀ ਆਪਣੀ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਆ, ਉਹਨਾਂ ਨੇ ਸਟੈਟਸ ਕੱਢੇ ਸੀਗੇ 2011 ਦੇ ਵਿੱਚ, ਅਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੀ ਲਿਟਰੇਸੀ ਰੇਟ 77% ਆ, ਜੋ ਕਿ ਬਹੁਤ ਹਾਈ ਆ। ਸੋ ਦਿਸ ਇਜ਼ਨਟ ਸਮਥਿੰਗ ਵੀ ਜਿਹੜੇ ਅਨਐਜੂਕੇਟਿਡ ਫੋਕ ਨੇ ਉਹ ਸਾਰੇ ਕਿਸਾਨੀ ਕਰਦੇ ਆ। ਨੋ, you need to be educated to do agriculture. ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਪੈਸਟੀਸਾਈਡਸ ਯੂਜ਼ ਕਰਨੇ ਆ, ਅਤੇ ਕ੍ਰੌਪ ਨੂੰ ਕਿਵੇਂ ਰੋਟੇਟ ਕਰਨਾ ਤਾਂ ਕਿ you get your crops to grow. So ਮੈਂ ਇਹ ਵੀ ਬਹੁਤ ਜ਼ਿਆਦਾ ਸਟ੍ਰੈਸ ਕਰਨਾ ਚਾਹੁੰਦੀ ਹਾਂ ਕਿ Punjabi people are very educated people. 77 literacy rate is very high literacy rate in a country like India. Yeah, and that goes back to dialogue. How do we say that to the world? How do you express that you know what you're talking about, you know that you're educated and why you're fighting for your being here for the cause? Education they madde te hi, right? ਕਿੰਨੇ ਸਾਡੇ ਪੋਇਟਸ ਨੇ, ਕਿੰਨੇ ਸਾਡੇ ਲਿਟਰੇਰੀਜ਼ ਨੇ, ਕਿੰਨੇ ਅਵਾਰਡ ਉਹਨਾਂ ਨੇ ਮੋੜੇ ਆ, ਰਾਈਟ, ਜਦੋਂ ਦਾ ਮੋਰਚਾ ਸ਼ੁਰੂ ਹੋਇਆ, ਰਾਈਟ, ਦੁਨੀਆ ਤਾਂ ਹੈਰਾਨ ਰਹਿ ਗਈ, ਰਾਈਟ, ਕਿ ਇੰਨੇ ਪੋਇਟਸ, ਇੱਕ ਬਾਇਓਕੈਮਿਸਟ, ਉਹਨੇ ਆਪਣਾ ਅਵਾਰਡ ਮੋੜਿਆ, ਰਾਈਟ। ਸੋ ਆਬਵੀਅਸਲੀ ਐਜੂਕੇਸ਼ਨ ਤਾਂ ਸਾਡੀ ਹੈਗੀ ਆ, ਲੋਨ ਵੀ ਬਹੁਤ ਫੈਮਲੀਆਂ ਦੇ ਤਾਂ ਨੇ, ਕਿਉਂਕਿ ਉਹਨਾਂ ਨੇ ਜ਼ਮੀਨ 'ਤੇ ਲੋਨ ਲੈ ਕੇ ਮੋਰਗੇਜ ਐਕਸਟੈਂਡ ਕਰਕੇ ਆਪਣੇ ਨਿਆਣਿਆਂ ਨੂੰ ਸਕੂਲ 'ਤੇ ਭੇਜਿਆ, ਰਾਈਟ। That's right. ਸੋ ਐਜੂਕੇਸ਼ਨ ਕੁਐਸਚਨ 'ਚ ਆਉਣੀ ਨਹੀਂ ਚਾਹੀਦੀ, ਰਾਈਟ,
So that's Yeah, exactly. sure. Just thinking about this, everything that's going on, what are some core things that you stood out to you that you want to reflect on, just as closing remarks really to people watching? I think the first one is definitely to educate yourself. So ਜਿਹੜੇ bills ਨੇ ਉਹਨਾਂ ਬਾਰੇ ਤੁਸੀਂ ਸੋਚੋ ਵੀ ਕੀ ਹੋ ਰਿਹਾ ਕਿਵੇਂ ਹੋ ਰਿਹਾ ਦੂਜੀ ਗੱਲ ਇੱਕ ਜਿਹੜੀ ਬਾਹਰ ਆ ਰਹੀ ਸੀ ਉਹ ਇਹ ਸੀ ਕਿ a lot of people are saying that you know farmers ਦਿੱਲੀ ਦੇ ਵਿੱਚ ਆ ਗਏ ਤੇ coronavirus ਚੱਲ ਰਹੀ ਆ and they don't and they're worried about that but and the government ਵੀ ਆਏ ਕਹੀ ਜਾਂਦੀ ਹੈ ਕਿ oh yeah ਤੁਸੀਂ ਇੱਥੇ ਸਾਰੇ ਇਕੱਠੇ ਹੋ ਗਏ ਤੇ ਪੈਂਡੈਮਿਕ ਚੱਲ ਰਿਹਾ ਤਾਂ ਮੈਂ ਇਹ ਵੀ ਗੱਲ ਪੁਆਇੰਟ ਆਊਟ ਕਰਨਾ ਚਾਹੂੰਗੀ ਕਿ ਵਰਲਡ ਬੈਂਕ ਨੇ ਹਾਲੇ ਇੰਡੀਆ ਨੂੰ $1 billion ਦਿੱਤੇ ਆ ਕਰੋਨਾ ਵਾਇਰਸ ਦੇ ਨਾਲ ਲੜਨ ਲਈ ਤੇ ਆਪਾਂ ਹਜੇ ਤੱਕ ਨਹੀਂ ਦੇਖਿਆ ਵੀ ਗਵਰਨਮੈਂਟ ਕਿਸਾਨਾਂ ਨੂੰ ਕੋਈ ਮਾਸਕ ਜਾਂ ਸੈਨੀਟਾਈਜ਼ਰਸ ਉਹਨਾਂ ਨੇ ਦਿੱਤੇ ਹੋਣ ਜਾਂ ਏਰੀਆ ਵੀ ਦਿੱਤਾ ਹੋਵੇ ਵੀ ਤੁਸੀਂ ਸੋਸ਼ਲੀ ਡਿਸਟੈਂਸ ਇੱਥੇ ਕਰ ਸਕੋ ਇਨਫੈਕਟ ਗਵਰਨਮੈਂਟ ਚਾਹੁੰਦੀ ਸੀ ਵੀ ਜਿਹੜੇ ਫੀਲਡਸ ਨੇ ਉੱਥੇ ਜੇਲਸ ਬਣਾਏ ਜਾਣ ਤਾਂ ਕਿ ਅਸੀਂ ਉੱਥੇ ਉਹਨਾਂ ਨੂੰ ਕੈਪਚਰ ਕਰਕੇ ਰੱਖ ਸਕੀਏ ਸੋ ਉਹ ਵੀ you know how are they going to social distance there and my question is how are they so sure that COVID's not going to spread there. So I think ਵੀ ਇਹੀ ਚੀਜ਼ਾਂ ਵੀ ਆਪਾਂ ਨੂੰ ਬਹੁਤ ਜ਼ਰੂਰੀ ਐਡਰੈਸ ਕਰਨੀਆਂ ਚਾਹੀਦੀਆਂ ਨੇ to know to know what's going on in international scale ਹੁਣ ਜਿਵੇਂ UN ਦੀ ਅਸੈਂਬਲੀ ਦੇ ਵਿੱਚ ਵੀ ਇਹ ਗੱਲ ਉੱਠੀ ਆ ਤੇ UN ਨੇ ਵੀ ਇਹੀ ਕਿਹਾ ਕਿ every person in a democracy has a right to protest so internationally I think ਬਹੁਤ ਜ਼ਿਆਦਾ pressure ਪਿਆ ਹੋਇਆ ਇੰਡੀਆ ਤੇ and that's why perhaps ਜਦ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਨੇ ਗੱਲਬਾਤ ਕੀਤੀ ਸੀ ਤਾਂ ਇਸ ਕਰਕੇ ਮੁੜ ਕੇ ਉਹਨਾਂ ਨੂੰ ਜਵਾਬ ਆਇਆ ਸੀ ਕਿ ਸਾਡੇ internal matters ਦੇ ਵਿੱਚ ਤੁਸੀਂ ਨਾ interfere ਕਰੋ ਕਿਉਂਕਿ it's fear right ਵੀ ਜੇ international scale ਤੇ ਸਾਡੀ ਇਹ internal matter ਪਹੁੰਚ ਗਈ so it's a huge step for us because ਉਹਨਾਂ ਨੇ recognize ਕੀਤਾ ਵੀ internationally ਵੀ ਲੋਕਾਂ ਨੂੰ ਪਤਾ ਤੇ international leaders ਵੀ ਇਸ ਦੇ ਖਿਲਾਫ ਨੇ leaders ਦੀ ਗੱਲ ਹੈ ਤੇ it's also media ਦੀ ਗੱਲ ਹੈ ਵੀ international when people ਜਦੋਂ ਦੇਖਦੇ ਆ BBC ਨੇ article ਪਾਤੀ New York Times Washington Post you know to even our local outlets here in Canada it's a really big deal because it's not just Punjab's concern, it's not just India's concern, it's everybody's concern now, right? We all have a connection to a Kisan somehow, right? So, definitely. And I think just ਇੱਕ report ਦੇਖੀ ਸੀ ਬਨੀਤ ਤੇ ਮੈਂ ਤੇ ਅਸੀਂ ਉਹਦੇ ਬਾਰੇ ਡਿਸਕਸ਼ਨ ਕਰ ਰਹੇ ਸੀ so ਲੰਡਨ ਦੇ ਵਿੱਚ ਇੱਕ ਪ੍ਰੋਟੈਸਟ ਹੋਇਆ ਸੀਗਾ ਜਿਹਦੇ ਵਿੱਚ ਕਾਫੀ ਲੋਕ ਜੁੜੇ ਸੀ ਤੇ ਜਿਹੜੀ ਟਾਈਮਸ ਆਫ ਇੰਡੀਆ ਜਿਹੜਾ ਹੈਗਾ ਉਹਨਾਂ ਨੇ ਰਿਪੋਰਟ ਕੀਤੀ ਕਿ ਲੰਡਨ ਦੇ ਵਿੱਚ ਖਾਲਿਸਤਾਨ ਦੇ ਫਲੈਗ ਲਹਿਰਾ ਰਹੇ ਸੀਗੇ ਲੋਕ ਉਹ ਉਹਨਾਂ ਦੀ ਰਿਪੋਰਟ ਸੀਗੀ ਤੇ ਜਿਹੜੇ ਡੇਲੀ ਮੇਲ ਵਾਲੇ ਸੀਗੇ ਲੰਡਨ ਦੀ ਮੀਡੀਆ ਉਹਨਾਂ ਨੇ ਕਿਹਾ ਵੀ ਲੋਕੀ ਰੈਲੀ ਕੀਤੀ ਹੈ ਸਾਰਿਆਂ ਨੇ ਬਿਕਾਜ਼ ਆਫ ਥੀਸ ਐਗਰੀਕਲਚਰਲ ਬਿਲਸ ਵੀ ਉਹਨਾਂ ਨੂੰ ਕੰਸਰਨ ਆ ਵੀ ਮੋਦੀ ਕੀ ਕਰੀ ਜਾਂਦਾ ਸੋ same story two different headlines two different headlines make you think very differently about what's happening right so be careful with what you're reading don't just stick to one source so ਉਹਦੇ ਨਾਲ ਆਪਾਂ ਨੂੰ ਇਹ ਵੀ ਪਤਾ ਲੱਗਦਾ ਵੀ ਜਰਨਲਿਜ਼ਮ ਦੀ ਪਾਵਰ ਕਿੰਨੀ ਆ ਮੀਡੀਆ ਦੀ ਪਾਵਰ ਕਿੰਨੀ ਆ ਜਿਵੇਂ ਬਨੀਤ ਨੇ ਦੱਸਿਆ ਵੀ ਇੱਕੋ ਸਟੋਰੀ ਉਹਨਾਂ ਨੇ ਕਿਵੇਂ ਡਿਫਰੈਂਟ ਤਰੀਕੇ ਨਾਲ ਪੇਸ਼ਕਸ਼ ਕੀਤੀ ਜਾਂ ਜਿਹਦੇ ਨਾਲ ਉਹਦਾ ਪੂਰਾ ਡਾਇਲੌਗ ਹੈ ਜਿਹੜਾ ਉਹ ਚੇਂਜ ਹੋ ਗਿਆ ਸੋ ਬੀ ਵੈਰੀ ਕੇਅਰਫੁਲ ਅਬਾਊਟ ਵਾਟ ਯੂ ਆਰ ਵਾਚਿੰਗ ਨਾਲ ਬਨੀਤ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਸੋ ਆਪਾਂ ਨੂੰ ਬਹੁਤ ਬੈਕਲੈਸ਼ ਮਿਲਦੀ ਆ ਸਪੈਸ਼ਲੀ ਜਿਹੜੀ ਇੰਡੀਅਨ ਮੀਡੀਆ ਵੀ ਆ ਤੇ ਜਿਹੜੇ ਇੰਡੀਅਨ ਐਕਟਿਵਿਸਟ ਹੈਗੇ ਆ ਜੋ ਕਿ that are supporting these bills saying you know Canadians should not be involved so I think to them I think ਜਿਹੜਾ ਉਹਨਾਂ ਨੂੰ ਇਹ ਐਜੀਟੇਸ਼ਨ ਵੀ ਹੁੰਦੀ ਆ ਵੀ ਅਸੀਂ ਇਨਵੋਲਵਡ ਆ that speaks volumes ਕਿਉਂਕਿ ਜੇ ਆਪਣਾ ਪ੍ਰੈਜ਼ੈਂਸ ਤੇ ਆਪਣੀ ਪ੍ਰੋਟੈਸਟ ਉਹਨਾਂ ਨੂੰ ਨਾ ਅਫੈਕਟ ਕਰਦੀ ਹੁੰਦੀ ਤਾਂ ਉਹਨਾਂ ਨੇ ਇਸ ਬਾਰੇ ਬੋਲਣਾ ਵੀ ਨਹੀਂ ਸੀ obviously we're striking a nerve with them ਤੇ ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਕੋਲ ਪਾਵਰ ਹੈਗੀ ਆ which is why they're even addressing this ਪਰ ਜਦੋਂ ਆਪਾਂ ਇਕੱਠੇ ਹੋ ਕੇ ਅਵੇਅਰਨੈਸ ਬਣਾਉਂਦੇ ਆ ਚੀਜ਼ ਦੀ it speaks volumes that ਵੀ help ਜਾਂਦੀ ਆ ਵੀ ਸਾਰੇ ਆਪਾਂ ਇਕੱਠੇ ਹੋ ਕੇ ਕੀ ਕੁਛ ਕੀਤਾ people question it so I think it's very important
Yeah. And even to the protesters, ਜਿਹੜੇ ਉੱਥੇ ਹੈਗੇ ਆ ਸਾਡੀ ਇਹੀ ਗੁਜ਼ਾਰਿਸ਼ ਆ ਵੀ ਤੁਸੀਂ ਪੀਸਫੁਲੀ ਇਹ ਸਾਰਾ ਜਿਹੜਾ ਪ੍ਰੋਟੈਸਟ ਹੈ ਇਹ ਚਲਾਈ ਰੱਖੋ ਕਿਉਂਕਿ you know it's not hard to twist it and say ਵੀ ਆਪਾਂ violent ਆ ਜਾਂ violence create ਕਰ ਰਹੇ ਹਾਂ so peaceful ਰਹਿਣਾ ਇਸ ਪੂਰੀ protest ਦੇ ਵਿੱਚ and I would even go as far as calling it a revolution ਇਹ ਪੂਰੀ protest ਦੇ ਵਿੱਚ peaceful ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ peace ਦੇ ਨਾਲ ਹੀ ਆਪਾਂ ਗਾਂਹ ਵੱਧ ਸਕਦੇ ਹਾਂ Yeah, for sure. Yeah. Yeah, do you want to add anything, Simrat, there? No, not to that. Okay. Well, I think we've covered a lot today, kind of covering about identity, democracy, dialogue, protesting and rallies here, and ਆਪਾਂ ਕੀ ਹੋਰ ਕੁਝ ਕੀ ਕਰ ਸਕਦੇ ਹਾਂ ਲੋਕਾਂ ਦੀ ਮਦਦ ਕਰਨ ਇੰਡੀਆ ਦੇ ਵਿੱਚ so overall ਅਸੀਂ ਇੱਥੋਂ ਦੇ ਜੰਮੇ ਪਲੇ ਹਾਂ ਪਰ ਅਸੀਂ ਵੀ ਸੁਣ ਰਹੇ ਹਾਂ ਸਾਨੂੰ ਵੀ ਕੇਅਰ ਆ it matters to us so know that and we don't know what's happening right now for sure like where this is going to go but we're standing and we're here and even you know at an international scale ਜਿਹੜੇ ਆਪਣੇ produce ਜਿਵੇਂ ਹੁਣ turmeric ਬਹੁਤ ਜਿਹੜੀ ਆਪਣੀ ਹਲਦੀ ਆ ਉਹ ਬਹੁਤ popular ਹੋਈ ਆ coffee ਦੇ ਵਿੱਚ lattes ਦੇ ਵਿੱਚ ਸਾਰੇ ਪੀਂਦੇ ਆ so even that is a produce of India so it affects you too ਕਿਉਂਕਿ ਜਦ ਵੀ ਕਹਿੰਦੇ farmers ਕਿਤੇ ਵੀ attacked ਹੁੰਦੇ ਆ ਉਹ ਆਪਣੇ ਅੰਦਾਂ ਤੇ ਆ so ਸਾਰੇ ਕਿਤੇ ਲੋਕਾਂ ਨੂੰ ਇਹ affect you know ਹੁੰਦਾ like a chain reaction you know exactly dominoes one by one yeah so it affects everybody one way or another yeah for sure and ਖਾਣਾ ਤਾਂ ਸਾਰਿਆਂ ਨੇ ਖਾਣਾ ਹੁੰਦਾ so ਤੇ ਆਪਾਂ ਨੂੰ ਖਾਣਾ ਵੀ ਸਾਰਿਆਂ ਨੂੰ farmers ਕੋਲੋਂ ਹੀ ਮਿਲਦਾ so internationally it's important to stand up with farmers and even Canada I think it's also brought a lot more appreciation for the farmers that are here too because you learn about it's a livelihood you know this is how you feed the nation the country so lots to say there as well and at the end of it I think ਕਿ ਉਹ ਕੁਝ ਜ਼ਿਆਦਾ ਨਹੀਂ ਮੰਗ ਰਹੇ ਉਹ ਜਿਹੜੇ laws ਹੈਗੇ ਆ ਜੋ ਕਿ ਹੁਣ ਇੰਟਰੋਡਿਊਸ ਕੀਤੇ ਗਏ ਆ ਉਹਨਾਂ ਨੂੰ ਵਾਪਸ ਲੈਣ ਬਾਰੇ ਗੱਲਬਾਤ ਕਰ ਰਹੇ ਆ ਨਾ ਕਿ ਉਹ ਕੁਝ ਹੋਰ ਵੱਧ ਕੇ ਮੰਗ ਰਹੇ ਆ ਉਹ ਸਗੋਂ ਇਹ ਚਾਹੁੰਦੇ ਆ already ਜਿਹੜੀ MSP ਆ ਉਹ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ ਉਹ ਜਿਹੜੇ ਉਹਨਾਂ ਨੂੰ ਮਿਲਦਾ ਉਹਦੇ ਨਾਲ ਉਹ ਆਪਦਾ ਘਰ ਦਾ ਗੁਜ਼ਾਰਾ ਹੀ ਕਰ ਸਕਦੇ ਆ ਸੋ ਉਹ ਇਹ ਵੀ ਨਹੀਂ ਚਾਹੁੰਦੇ ਵੀ ਸਾਨੂੰ ਕੁਝ ਵੱਧ ਕੇ ਮਿਲੇ ਉਹ ਤਾਂ ਸਿਰਫ ਉਹੀ ਚਾਹੁੰਦੇ ਵੀ ਜਿਵੇਂ ਪਹਿਲਾਂ ਸੀ ਉਮੀਦ ਰਹੇ ਐਂਡ ਆਈ ਡੋਂਟ ਥਿੰਕ ਦੇਰ ਆਸਕਿੰਗ ਟੂ ਮਚ ਆਫ ਦ ਗਵਰਨਮੈਂਟ ਇਨ ਦੈਟ ਸੈਂਸ ਜੋ ਕਿ ਸਦੀਆਂ ਪੁਰਾਣਾ ਇਹ ਚੱਲ ਰਿਹਾ ਸੀਗਾ ਆਲ ਆਫ ਅ ਸਡਨ ਉਹ ਵੀ ਇਸ ਟਾਈਮ ਤੇ ਪੈਂਡੈਮਿਕ ਦੇ ਵਿੱਚ ਚੇਂਜ ਕਰਨਾ ਇਜ਼ ਅ ਬਿਗ ਡਿਸੀਜਨ ਐਂਡ ਇਟ ਨੀਡਸ ਟੂ ਬੀ ਪ੍ਰੋਟੈਸਟਡ for sure definitely so I think we had a lot of different perspectives come into play here today so I think it was great to just talk ਸਾਡਾ perspective ਇੱਥੋਂ ਦਾ ਕੀ ਹੈਗਾ and I think that's good that we said what we could yeah and I think we just want to leave you with the thought that be mindful ਜਿਹੜਾ ਤੁਹਾਡਾ social media ਉਹ ਤੁਸੀਂ ਸਾਰਾ ਕੁਝ ਚੈੱਕ ਕਰਕੇ ਗਾਹਾਂ ਪੋਸਟ ਕਰੋ ਵੀ ਇਹ ਕਿੱਥੋਂ ਆ ਰਿਹਾ ਤੇ ਇਨਫੋਰਮੇਸ਼ਨ ਸਹੀ ਆ ਕਿ ਗਲਤ ਆ ਪੀਸ ਬਣਾਈ ਰੱਖੋ ਕਿਉਂਕਿ ਪੀਸ ਦੇ ਨਾਲ ਹੀ ਆਪਾਂ ਗਾਹਾਂ ਵੱਧ ਸਕਦੇ ਹਾਂ and farmers ਦੀ support ਕਰਨ ਲਈ ਬਹੁਤ ਹੋਰ ਵੀ ways ਨੇ so reach out ਘਰੇ ਫੋਨ ਕਰਕੇ ਪੁੱਛੋ ਵੀ ਜੇ ਕੋਈ families ਹੈਗੀਆਂ ਜਿਨ੍ਹਾਂ ਨੂੰ ਲੋੜ ਆ ਕਿਉਂਕਿ like I said ਇਹ ਜਿਹੜੇ ਕਿਸਾਨ ਮੂਵਮੈਂਟ ਹੈ ਇਹ protest ਤੋਂ ਬਾਅਦ ਵੀ ਆਪਾਂ ਨੂੰ ਇਹ ਮਦਦ ਜਾਰੀ ਰੱਖਣੀ ਪੈਣੀ ਹੈ ਕਿਉਂਕਿ ਬਹੁਤ families ਨੇ ਜਿਹੜੀਆਂ ਇਹ struggle ਕਰ ਰਹੀਆਂ ਨੇ ਤੇ protest ਤੋਂ ਬਾਅਦ ਵੀ struggle ਕਰਨਗੀਆਂ social media 'ਚ ਵੀ ਪਾਈ ਜਾਓ don't just stop you know sometimes in media things dwindle down there's less reporting but even as us don't just stop we're spreading that awareness I'm seeing so many like you know people making prints with merchandise sweaters posters stickers keep the movement going and like we said it's a revolution it's not just a protest it's a revolution that we're working after so keep that momentum going over 250 million people that's 6 times the amount of Canada says something ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ